हाँ जी मित्रों की हाल है। सो ये वीडियो एकदम मैं शुरू कर दी हैगी है ते कुछ दिखाना सीगा ता करके मैं क्या चल वीडियो स्टार्ट करा मैं। सो बेसिकली थानू दिखाना हैगा या भी कैनेडा दे विच अपने किन्ने क राइट हैगे ने एंड लोकी जिहड़े नवे आए स्टूडेंट दे नाल किद्दां धक्का करदे ने ते की चीज़ां फेस करनियां पैंदियां ने। तो जिवें कोई बंदा इंडिया तो आंदा उहनूं नहीं कुछ भी इन्ना ज़्यादा पता हुंदा घर दे बारे रहण दे बारे खाण पीण दे बारे इत्थे दे की कहिंदे फैसिलिटीज़ दे बारे लॉ दे बारे उहदे आपदे हक दे बारे ते दूजे लोकी उहनूं किद्दां ट्रीट करदे ने जिहड़ा बंदा नवां लैंड होया हुंदा। सो बेसिकली इह वाली वीडियो दे विच मैं दस्सण जा रहा है। एक मैनूं बाई ने स्पैशली कॉल करके बुलाया स्कार ब्रो 45 मिनट घंटा ला के मैं चल इत्थे ड्राइव करके आया अपने नाल भरा हुणां दे नाल ते एक कुड़ी सीगी कोई उहने घर रहे लीज दे उत्ते इहनां नूं दित्ता। मुंडे ने साइंस भी नहीं कुछ भी कीते पर उहनां ने जदों इह घर इहनां नूं दित्ता मुंडिआं नूं ते फस्ट एंड लास्ट रेंट लिया $900 उस तों बाद दे विच क्लीनिंग दे पैसे लए ते भी साफ करा के दूंगी ते साफ कराया जिहड़ा हुण घर हैगा तुहानूं उह दिखाउण जा रहे। सो बने रहो वीडियो दे विच, वीडियो एंड तक देखियो ते होर अगे तुहानूं गल्लां दसूंगा। हाँ समन खड़ा जी। बेसिकली ये कमरे की लाइट है एक बल्लब नथिंग। कैमरे लगे हुए है जेडे कि नहीं ला सकती हैगी। आ सफाई की हैगी है किचन इन्हों की आ दो स्टोव तो वह जी कि डक्ट टेप के नाल जुड़ी हुई है टेप ला के ठीक है जी। सेंटर से टेबल लग्या होया आ जड़ा कि नॉट एप्रोप्रिएट फ्लैश मारी हुई बिच ही देखो किदा एक कैमरा वो लगाया हुआ आ दो रूम है एक और रूम है एक इधर रूम है हले उपर पौड़ियाँ चढ़ के देखना मैं। सो सफाई थानू दिखा दिना इत्थे दी आ देखो आ सफाई है हले ये अपार्टमेंट है अपार्टमेंट बिल्डिंग स्कारब्रो दे विच सो एक आह कमरा आया दो जाने इत्थे रह रहे ने ते कोई अलमीरा नहीं कोई कुछ नहीं टुटियां पईयां ने देखो ना कुंडे हैगे ने आ देखो मुंडिया ने टैची हले इंडिया तो लैंड होए खोलिया विचोले ने किसी ने घर दवाया इन्हां नूं ते घर की कंडीशन दिखाई नहीं पैसे ले ते बुला लिया अगे दिखाना। यार फ्रिज तो देखिए ओ फक ले तू वीडियो बना यार इन्हें पूछी आ उल्ली लगी हुई है देखी हले बना यार वीडियो उसके बाद मैं आया तो मैंने घर का देखा कैसा क्या है तो मैंने बोला अभी 2-4 महीने तो नहीं रहूंगा फिर कहती 2 महीने का करो तो 2 महीने करके मैंने साइन कर दिया। फिर एक दिन रहा मेरे से नहीं रहा बदबू वगैरह मार रहा है फ्रिज काम का नहीं है फ्रिज दे विच सामान केदा केदा पया है पता ही नहीं मेरा तो एक सामान ना चेक दूध ही चल सकदी है भी तां भी मेरा कुछ भी नहीं है मैंने अभी कुछ भी बाहर ही नहीं निकाला कौन रहेगा थोड़ा मोटा मेरा देख लो बाहर यही तो जेड़े मूव इथे आए सीगे रह कौन रहा है मूव करन तो पहला कौन सीगे थानू मिल के गए सब तो बाद में मैं होते सीगे जो 3 बंदे
ਉਹਦਾ ਮੂਵ ਕਰ ਗਿਆ ਸੀ ਬਾਅਦ ਚ ਦੋ ਤਿੰਨ ਮਹੀਨੇ ਬਾਅਦ ਉੱਥੇ ਮੈਂ ਸੀਗਾ ਤੇ ਮੇਰਾ ਇੱਕ ਮੁੰਡਾ ਰਾਜਸਥਾਨ ਤੋਂ ਹੀ ਤਾਂ ਤਾਂ ਬੈਠਾ ਇਹ ਦੋ ਸੀ ਦੋ ਰੂਮ ਮੇਟਾ ਉਦੋਂ ਮੁੜ ਕੇ ਦੋ ਤੇ ਤਿੰਨ ਤੇ ਪੰਜ ਹੁੰਦੇ ਹੋ ਰਹੇ ਸੀਗੇ ਉਹ ਮੂਵ ਕਰ ਗਏ ਹੁਣ ਮਾਮੀ ਨੇ ਤੇ ਨਹੀਂ ਮਤਲਬ ਉਹ ਮਹੀਨਾ ਮਹੀਨਾ ਰਹਿ ਕੇ ਇੱਥੇ ਨਹੀਂ ਨਹੀਂ ਉਹ ਜੋ ਜਿਹੜਾ ਕਮਾਉਂਦਾ ਸੀਗਾ ਉਹਦਾ ਪਹਿਲਾਂ ਨੂੰ ਸੀਗਾ ਜਦੋਂ ਮੈਂ ਇਸ ਮਿੱਠੂ ਪਹਿਲਾਂ ਸੀਗਾ ਉਹਨੂੰ ਹੋ ਗਈ ਸਾਲ ਇੱਥੇ ਮੇਰੇ ਤੋਂ ਉਹ ਆ ਵੀ ਨਹੀਂ ਕੱਟ ਗਿਆ ਅਗਸਤ ਚ ਹੁਣ ਗਿਆ ਉਹ ਤੇ ਜਿਹੜੇ ਪਹਿਲਾਂ ਉਹ ਜਿਹੜੇ ਹੁਣ ਬੰਦੇ ਤਿੰਨ ਚਾਰ ਬੰਦੇ ਸੀਗੇ ਉਹਨੂੰ ਹੋ ਗਈ ਸੀ ਦੋ ਤਿੰਨ ਮਹੀਨੇ ਉੱਪਰ ਉੱਪਰ ਵੀ ਇਹੀ ਹਾਲ ਹੈ ਉੱਪਰ ਵੀ ਥੋੜਾ ਜਿਹਾ ਕਹਿ ਸਕਦਾ ਠੀਕ ਹੈ ਉਹ ਕਿਉਂਕਿ ਉੱਥੇ ਰਹਿ ਰਹੇ ਹੁੰਦੇ ਨਾ ਆਲਰੇਡੀ ਉੱਪਰ ਥੋੜਾ ਉਹ ਕਿਚਨ ਵਗੈਰਾ ਨਹੀਂ ਹੈ ਨਾ ਹਾਂ ਆਇਆ ਮਤਲਬ ਕਿਚਨ ਨਹੀਂ ਹੈ ਉੱਪਰ ਕਿਚਨ ਨਹੀਂ ਹੈ ਮੈਂ ਉੱਪਰ ਮੈਂ ਆਇਆ ਉੱਪਰ ਦੇਖ ਕੇ ਆਈਏ ਅੱਛਾ ਉੱਪਰ ਲਿਆ ਤੇ ਇਹ ਕਿਚਨ ਸੇਮ ਆ ਤੋਂ ਮੇਰੇ ਤੇ ਨੌਕਰ ਨਹੀਂ ਤੁਸੀਂ ਨੌਕਰ ਨਹੀਂ ਕਿਚਨ ਸੇਮ ਹੈ ਆ ਕਿਹੜਾ ਕਿਚਨ ਹੈਗਾ ਕੋਈ ਉਹ ਕਿਚਨ ਦਾ ਤਾਂ ਹੈ ਹੀ ਨਹੀਂ ਹੈ ਕੋਈ ਕਿਚਨ ਤਾਂ ਹੈ ਨਹੀਂ ਕਿਤੇ ਨਾਮ ਤੇ ਆਇਆ ਜਾਂਦੇ ਤੁਸੀਂ मैं दो तीन दिन हो गए मैंने तो खाना ही नहीं बनाया है कुछ भी आए ऊपर भी खाया ही नहीं फिर बाद में आज डिलीवर किया मेरे को है ना ऊबर ईट करवाई हां मेरे चप्पल थोड़ा बना लिया साफ करके गए जो कल वो निकल के गए ने तो मुंह करके गए ने अब मैं उसको दुकान बाहर बैठ गया हूं सर हां लॉन्ड्री है लॉन्ड्री थोड़ा देखिए ब्रश स्मेल में आती है वो देखिए ब्रश कितने टंगे हैं बक ਕੀ ਹਾਲ ਹੈ ਭਾਈ ਜੀ ਭਾਈ ਪਾਣੀ ਦੇ ਕਿੰਨਾ ਕਰਾਇਆ ਹਾਂਜੀ ਪਾਣੀ ਦੇ ਕਿੰਨਾ ਰੁਪਏ ਉਸ ਨੂੰ ਲਾਇਆ ਭਾਈ ਸਾਡਾ 350 ਰੁਪਏ ਇਹਨਾਂ ਤੋਂ ਵੱਧ ਲਈਆਂ ਨੇ ਮੇਰੇ ਤੋਂ 400 ਡਾਲਰ ਲਿਆ ਹੈ ਤੋ 2 ਮਹੀਨੇ ਦਾ ਫਸਟ ਟਾਈਮ ਲਾਸਟ ਔਰ 100 ਡਾਲਰ ਦੀ ਸਿਕਿਉਰਿਟੀ ਤੋ ਕਲੀਨਿੰਗ ਦਾ ਤੋ 900 ਡਾਲਰ ਹੋ ਗਏ ਤੋ ਅਭੀ ਮੈਂ ਬਾਤ ਕਰਕੇ ਬਾਕੀ ਨਾ ਲਗਤੀ ਹੈ 1 ਮੰਥ ਰਹੋ ਆਪ 500 ਦੇ ਦੂੰਗੀ 500 ਮੈਂ ਆਪਕੋ ਜਬ ਮੂਵ ਆਊਟ ਕਰੋਗੇ ਤਬ ਦੇ ਦੂੰਗੀ ਫਿਰ ਮੈਂ ਰਹਾ ਕਿ ਪਹਿਲੇ ਆਪਕੋ ਕੋਈ ਨਿਆ ਟੈਲੈਂਟ ਮਿਲ ਜਾਂਦਾ ਹੈ ਤੋ ਮੇਰੇ ਕੋ ਬਤਾ ਦੇਣਾ ਮੈਂ ਉਸੇ ਦਿਨ ਖਾਲੀ ਕਰ ਦੂੰਗਾ ਉਤਨੇ ਦਿਨ ਦਾ ਕਿਰਾਇਆ ਦੇ ਦੂੰਗਾ ਬਾਕੀ ਮੇਰੇ ਕੋ ਮੋੜ ਦੇਣਾ तो कल लेख लेके आया थी उसने पहले देख के कंफर्म किया बाद में जाके मना कर दिया तो मैं उसको बोल रहा हूँ कि भाई फोन तो करके पूछ ले एटलीस्ट तो कहती मैं बार बार फोन नहीं करूंगी मैंने मेरे को तो बता दें मेरे को बहुत काम है मेरे को सिम नंबर वगैरह आज सिम नंबर बनवाने जाना था मेरे को मैंने सोचा कि वो आएंगे टेनेंट तो मैं मूव आउट करूंगा तो मैं रहने देता हूँ कल जाऊंगा फिर सिम नंबर वगैरह नहीं बना पूरा दिन वेस्ट हो गया मेरा अच्छा कुछ भी नहीं हुआ कैसे जानते हो अच्छा यूट्यूब चैनल सोया सोया कोई नहीं पूरी कोशिश कर रहा हूँ रोज फोन करता हूँ एक दो हाथ ने ब्लॉक लिस्ट में भी डाल दिया नंबर दीदी को मैंने फोन किया जिनने डील करवाई थी तो उनने फोन किया जिन्हें बंदे रहिंदे पए आ ओह सारा कुछ सही नहीं हैगा जिद्दां तू करदी पई आ ते जे तुसीं मूव आउट होना अगले महीने लई अपना रेंट रूम तां सारा ए तों जिहड़ा लास्ट लैण वाला ओह लै के अगले महीने लई लब्भो ठीक है रूम तों वी That's all. क्योंकि इदा का घर जिहड़ा हैगा बाली वर्स्ट कंडीशन हैगी मैनू नहीं पता हीटिंग हूटिंग चलती भी है क्योंकि वो सारा पट्टिया पे ये बता रहे थे जैसे जो पुराने गए ना वो बता रहे कि यहाँ पे कुछ साफ सफाई होती नहीं थी तो कीड़े होते ना सफेद सफेद से वो भी आ गए थे पूरे वो सुनिया है इतना सारा पट्टिया हो साफ कीतिया होनिया ने ना ਨਾਲੇ ਉਦਾਂ ਵੀ ਦੇਖੋ ਤੁਸੀਂ ਆਪ ਸਿਆਣੇ ਆ ਯਾਰ ਕੋਈ ਵੀ ਤੁਸੀਂ ਇੰਡੀਆ ਤੋਂ ਆਉਂਦੇ ਹੋ ਐਟਲੀਸਟ ਬੰਦਾ ਫੋਟੋ ਦੇਖਦਾ ਇਹਾਂ ਜੇ ਤੇਰੀ ਭੈਣ ਨੇ ਫੋਟੋ ਦਾ ਡਿਮਾਂਡ ਕੀਤੀ ਮੈਨ ਨੇ ਫਿਰ ਪੈਸੇ ਕਿੱਦਾਂ ਦਿੱਤੇ ਭੈਣ ਨੇ ਪਤਾ ਨਹੀਂ ਤੇ ਭੈਣ ਤੇਰੀ ਕੀ ਕਹਿੰਦੀ ਆ ਫਿਰ ਉਹਦਾ ਚੱਲ ਕੋਈ ਨਾ ਉਹ ਗੱਲ ਇਹ ਹੈ ਕਿ ਉਹਨੂੰ ਕਿਹਦੇ ਕਿਹਾ ਨਹੀਂ ਕਿ ਐਮਰਜੈਂਸੀ ਐਮਰਜੈਂਸੀ ਕੰਮ ਦਾ ਹੀ ਮਿਲ ਰਿਹਾ ਇੱਥੇ ਕੋਈ ਵੀ ਨਹੀਂ ਮਿਲ ਰਿਹਾ ਤਾਂ ਉਹ ਫਿਰ ਆਪ ਰੁਕਤਾ ਕੋਈ ਯਹਾਂ ਪੇ ਫਰੈਂਡਸ ਵਗੈਰਾ ਵੀ ਨਹੀਂ ਥੇ ਇਤਨੇ ਕਿ ਮੇਰੇ ਜਿਨ ਕੇ ਪਾਸ ਰੂਮ ਅਵੇਲੇਬਲ ਹੋ ਉਹ ਤਾਂ ਯਾਰ ਦੇਖੋ ਮੇਰੇ ਕੋਲ ਉਧਰਲੇ ਪਾਸੇ ਮੇਰੇ ਕੋਲ ਆਪਣੇ ਘਰ ਦੇ ਵਿੱਚ ਸਪੇਸ ਨਹੀਂ ਹੈਗੀ ਜੇ ਉੱਥੇ ਰਹਿਣਾ ਹੈਗਾ ਤਾਂ ਇਸ ਤੋਂ ਤਾਂ ਤਕਰੀਬਨ ਵਧੀਆ ਮਿਲੂਗਾ ਜੇ ਆਉਣਾ ਆ ਜਾਓ ਠੀਕ ਹੈ ਕੋਈ ਪ੍ਰੋਬਲਮ ਨਹੀਂ ਪੈਣ ਨੂੰ ਆਪਾਂ ਇਲਾ ਵਸੀਲਾ ਕੋਈ ਨਾ ਕੋਈ ਕੱਢ ਹੀ ਲੈਣਾ
ਗੰਦਾ ਤਾਂ ਕਿਤੇ ਨਾ ਕਿਤੇ ਸਿੱਟੀ ਲੈਣਾ ਗੰਦਾ ਤਾਂ ਕਿਤੇ ਨਾ ਕਿਤੇ ਸਿੱਟੀ ਲੈਣਾ ਠੀਕ ਹੈ ਉਸ ਤੋਂ ਇਲਾਵਾ ਇਹ ਤੋਂ ਤੁਸੀਂ ਪੈਸੇ ਦੇਖੋ ਕਿੱਦਾਂ ਲੈਣੇ ਮੈਂ ਤਾਂ ਬੋਲ ਰਿਹਾ ਮੈਨੂੰ ਪਿਆ ਸੀ ਕਿ ਵੀ ਮੈਂ ਚਾਹੇ ਰੋਡ ਪੈ ਲੂੰਗਾ ਇੱਧਰ ਨਹੀਂ ਰਹਿਣਾ ਚਾਹੁੰਦਾ ਫਿਰ ਉਹੀ ਹੈ ਨਾ ਵੀ ਰੋਡ 'ਤੇ ਰਹਿਣਾ ਤਾਂ ਫਿਰ ਆਇਆ ਮੈਂ ਨਹੀਂ ਪਰ ਦੇਖੋ ਜੋਕ ਸਪਾਟ ਕੀ ਕਹਿੰਦੇ ਆਪਣਾ ਤੁਸੀਂ ਦੇਖੋ ਵਧੀਆ ਤਰੀਕੇ ਦੇ ਨਾਲ ਵੀ ਕਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ ਨਾ ਪੁਲਿਸ ਨੇ ਕੁਛ ਕਰਨਾ ਨਾ ਕਿਸੇ ਹੋਰ ਬੰਦੇ ਨੇ ਕੁਛ ਕਰਨਾ ਚਾਹੇ ਤੁਸੀਂ ਕਰ ਦੋ ਬਸ ਤੁਸੀਂ ਗੱਲ ਇਹ ਆ ਵੀ ਜਾਂ ਤਾਂ ਆਪ ਸਫਾਈ ਕਰ ਲਓ ਜਾਂ ਉਹ ਤੋਂ ਸਫਾਈ ਕਰਾ ਕੇ ਚੱਜ ਨਾਲ ਰਹਿ ਲਓ ਤੁਸੀਂ ਜੇ 400 ਦੇ ਵਿੱਚ ਤੁਹਾਨੂੰ ਇਹ ਮਿਲਦਾ ਪਿਆ ਹੈਗਾ ਆ 400 ਨੋਟ ਬੈਡ ਉਹਨੂੰ ਕਿਹਾ ਮੈਂ ਇਹਦਾ 350 ਦੇਣਾ ਜਾਂ 300 ਦੇਣਾ ਮੈਂ ਇੱਥੇ ਰਹਿਣਾ ਆ ਚੁੱਲਾ ਨਾ ਤੁਹਾਡੇ ਵਾਈਫਾਈ ਆ ਪਰ ਇੱਥੇ ਬਣਦਾ ਕੀ ਹੋਊਗਾ ਗੱਲ ਤਾਂ ਆ ਵੀ ਮੈਂ 2 ਦਿਨ ਹੋ ਗਏ 30-31 ਔਰ ਅੱਜ ਮੇਰੀ ਫਸਟ ਹੋ ਗਈ 3 ਦਿਨ ਹੋ ਗਏ ਕੁਛ ਵੀ ਨਹੀਂ ਬਣਾਇਆ ਦੀਦੀ ਬਾਰ ਬਾਰ ਫੋਨ ਕਰਕੇ ਪੁੱਛ ਰਹੇ ਥੇ ਕਿਆ ਹੋਇਆ ਘਰ ਖਾਇਆ ਕੁਛ ਨਹੀਂ ਖਾਇਆ ਤੋ ਮੈਂ ਨਹੀਂ ਖਾਇਆ ਮੈਂ ਤਾਂ ਮਾਸਕ ਲਾ ਕੇ ਫਿਰੀ ਜਾਣਾ ਹੈ ਬਦਮਾ ਭਾਈ ਚੰਗਾ ਕਿਉਂ ਬਾਬਾ ਠੀਕ ਹੈ ਵੀ ਐਂ ਚਲੀਏ ਫੇਰ ਕੋਈ ਲੋੜ ਪੈਂਦੀ ਤੁਸੀਂ ਦੇਖ ਲਿਓ ਫੋਨ ਫੋਨ ਕਰ ਲਿਓ ਮੇਰੇ ਕੋਲ ਜਗ੍ਹਾ ਹੋਈ ਮੈਂ ਦੱਸ ਦੂੰਗਾ ਮੈਂ ਤਾਂ ਵੈਸੇ ਆਪ ਕਿਸੇ ਦਿਨ ਜਗ੍ਹਾ ਲੱਭਣ ਆਇਆ ਸੀ ਪਰ ਸਕਾਰਪੋ ਦੇ ਵਿੱਚ ਰੈਂਟ ਇੰਨਾ ਹਾਈ ਕਰਕੇ ਮੈਂ ਕਹਿੰਦੇ ਆ ਉੱਥੇ ਰਹਿ ਰਿਹਾ ਮੇਰਾ ਬੰਦਾ ਜਿਹੜਾ ਹੈਗਾ ਇਹਨੂੰ ਤੁਸੀਂ ਰਹਿਣਾ ਹੈਗਾ ਆ ਉਹਨੂੰ ਉਹ ਰੈਂਟ ਅਸੀਂ 400-400 ਜਗ੍ਹਾ ਲਾ ਕਹਿੰਦਾ ਮੂੰਹ ਚਾ ਕੇ 400 ਦੇਈ ਆਇਆ ਕਰੋ ਥੋੜ੍ਹਾ ਜਿਹਾ ਨੈਗੋਸ਼ੀਏਟ ਉਹ ਯਾਰ ਬਾਈ ਨਵਾਂ ਬੰਦਾ ਕੀ ਨਵੇਂ ਨੂੰ ਅਕਲ ਹੁੰਦੀ ਹੈ ਨਵੇਂ ਨੂੰ ਵੀ ਹੁਣ ਕੀ ਕਹਿੰਦੇ ਬੰਦਾ ਜੇ $500 ਦੇਣ ਲੱਗਿਆ ਤੂੰ ਕਹਿ ਵੀ ਮੇਰੇ ਪਿਆ ਘੱਟ ਦੇਣੇ ਪਿਆ ਤਾਂ ਘੱਟ ਕਰ ਹੀ ਸਕਦਾ ਚਲੋ ਕੋਈ ਨੀ ਨਹੀਂ ਤਾਂ ਜਾਣ ਲੱਗੇ ਦੂਜਾ ਤਰੀਕਾ ਕੀ ਹੈਗਾ ਆ ਪੈਸੇ ਪੂਰੇ ਕਰਨੇ ਆ ਆਹ ਚੁੱਲਾ ਚੱਲਾ ਚੱਕ ਕੇ ਲੈ ਨਹੀਂ ਫਿਰ ਇਹੀ ਹੋਣਾ ਆ ਆਪਣੀ ਡੋਲੀ ਜਿਹੜੀ $200 ਦੀ ਫਰਿੱਜ ਹੈ ਪਿਆ ਪਿਆ $20 ਦੇ ਵਿਕਣੇ ਆ ਮਾਈਕ੍ਰੋਵੇਵ ਤੁਹਾਡਾ $100 ਦਾ ਕਿਤੇ ਨੀ ਗਿਆ ਟੇਬਲ ਕੱਚ ਵਾਲਾ ਪਿਆ ਸਾਫ਼ ਕਰਕੇ ਆਪਣਾ ਵਿਚੋ ਆਰਾਮ ਨਾਲ ਕੈਮਰੇ ਤਾਂ ਹੋ ਹੀ ਨੀ ਨਾ ਸਕਦੇ ਘਰ ਚ ਯਾਰ ਇਹ ਤਾਂ ਇਹਨੂੰ ਤਾਂ ਤੁਸੀਂ ਆਪ ਪੱਟ ਕੇ ਸਿੱਟੋ ਵੀ ਅਸੀਂ ਕੈਮਰੇ ਉਹ ਕਮਰਾ ਚੱਲਦਾ ਨਹੀਂਗਾ ਹੁਣ ਸਾਡੇ ਲੈ ਕੇ ਸੇਵਾ ਸੇਵਾ ਮੈਂ ਰੂਮ ਕੇ ਲਈ ਹੈਲਪ ਕਰ ਦੇਣਾ ਅਗਲੇ ਮੰਥ ਸੇ ਥੋੜੀ ਬਹੁਤ ਕੋਈ ਬੜੀਆ ਦਿਵਾਲ ਨਾ ਆਪਕਾ ਐਕਸਪੀਰੀਅੰਸ ਹੈ ਚਲੋ ਦੇਖ ਲਈ ਮੇਰੇ ਕੋਲ ਜੇ ਹੋਇਆ ਮੈਂ ਤਾਂ ਦੇਖ ਲਊਗਾ ਜੇ ਨਹੀਂ ਹੋਇਆ ਤਾਂ ਫਿਰ ਮੈਂ ਨਹੀਂ ਨਾ ਕੱਟਿਆ ਸਕਦਾ ਨਹੀਂ ਕਿ ਕਨਫਰਮ ਤਾਂ ਨਹੀਂ ਤੁਹਾਡਾ ਕੰਮ ਪੜ੍ਹਾਈ ਵੀ ਇਧਰਲੇ ਪਾਸੇ ਆ ਨਾ ਉਧਰੋਂ ਹਾਂ ਉਧਰੋਂ 2 ਘੰਟੇ ਲੱਗ ਜਾਣੇ ਆਉਂਦੇ ਆਉਂਦੇ ਉਹਦਾ ਕੀ ਫਾਇਦਾ ਚਲੋ ਚਲੀਏ ਚਲੋ ਠੀਕ ਹੈ ਜਨਾਬ ਜਿੱਦਾਂ ਕਿ ਮੈਂ ਕਿਹਾ ਉੱਦਾਂ ਤੁਸੀਂ ਦੇਖ ਲਓ ਆਪਣਾ ਆਰਾਮ ਨਾਲ ਫਿਰ ਉਸ ਤੋਂ ਬਾਅਦ ਜੇ ਮਿਲਦਾ ਕਿਤੇ ਠੀਕ ਹੈ ਨਹੀਂ ਤਾਂ ਇਹ ਤੋਂ ਸਫਾਈ ਕਰਾਓ ਬਸ ਹੋਰ ਤਾਂ ਕੁਛ ਨਹੀਂ ਹੁੰਦਾ ਕਰ ਵੀ ਆਪੇ ਜਿਹੜਾ $100 ਲੈ ਲੈਣਾ ਤੁਸੀਂ ਤਾਂ ਕਲੀਨਿੰਗ ਦਾ ਕਰਨਾ ਚਾਹੀਦਾ ਹੈ 200% ਨਹੀਂ ਤਾਂ ਤੁਹਾਨੂੰ ਦੱਸਿਆ ਤਰੀਕਾ ਆਪਣਾ ਕੈਮਰੇ ਪੱਟ ਕੇ ਆਪਣਾ ਸਮਾਨ ਇਹ ਵੇਚ ਦਿਓ ਇਸ ਤੋਂ ਇਲਾਵਾ ਹੋਰ ਵਧੀਆ ਤਰੀਕੇ ਨਾਲ ਨਹੀਂ ਤੁਸੀਂ ਪੈਸੇ ਆਪਣੇ ਕੱਢ ਸਕਦੇ ਹੈਗੇ ਕਲੀਨਿੰਗ ਦੇ ਨਾਮ ਤੇ ਆਤੀ ਦੇ ਨੀਚੇ ਬਸ ਥੋੜੀ ਜਿਹੀ ਰੂਮ ਦੀ ਸਰਕਾਰ ਦਿੱਤੀ ਹੈ ਚਾੜੂ ਮਾਰ ਦਿੱਤੀ ਹੈ ਉਹ ਰੈਡੀ ਕਰੀ ਸ਼੍ਰੀ ਲੰਕਾ ₹750 ਰੂਮ ਨਵੇਂ ਹੈਗੇ ਆ ਫਰਨਿਸ਼ਡ ਹੈ ਨਹੀਂਗਾ ਕੁਛ ਵੀ ਪਰ ਨਵੇਂ ਰੂਮ ਕੱਲੇ ਕੱਲੇ ਲਈ ਵਧੀਆ ਆਪਕੋ ਵੀ ਪਤਾ ਹੈ ਨਾ ਜਿਵੇਂ ਵੀ ਸਟੂਡੈਂਟ ਤੇ ਆਏ ਤੋ ਫੇ ਉਹ ਤਾਂ ਯਾਰ ਹੁਣ ਉਹ ਤਾਂ ਸਟੂਡੈਂਟ ਤੇ ਸਾਰੇ ਹੀ ਆਉਂਦੇ ਨੇ ਉਹ ਤਾਂ ਮੈਂ ਤਾਂ ਤੁਹਾਨੂੰ ਆਪਸ਼ਨ ਹੀ ਦੇ ਸਕਦਾ ਹੁਣ ਤੁਸੀਂ ਵੀ ਦੇਖ ਲਿਆ ਕਿੱਦਾਂ ਦਾ ਹੈ ਠੀਕ ਹੈ ਨਾ ਮੈਂ ਕਿਉਂਕਿ ਇਹ ਘਰ ਤੋਂ ਪਹਿਲਾਂ ਇੱਕ ਘਰ ਦੇਖ ਕੇ ਆਇਆ ਉੱਥੇ 4 ਰੂਮ ਅਵੇਲੇਬਲ ਸੀਗੇ ਹਾਂ ਤੇ ਉਹ ਹਲੇ ਹੁਣੀ ਤਿਆਰ ਹੋਈ ਆ ਬਿਜ਼ਨਸ ਨੂੰ 4 ਰੂਮ ਹੈਗੇ ਆਪਣੇ ਸਾਹਮਣੇ ਉਹ ਕਹਿੰਦੀ ਵੀ ਮੈਂ 4 ਜਾਂ 5 ਬੰਦਿਆਂ ਨੂੰ ਰੱਖਾਂ ਚਲੋ ਠੀਕ ਹੈ ਬਾਈ ਠੀਕ ਹੈ
ओके जी ਬਣੂਗੀ ਜਿਹੜਾ ਬੰਦਾ ਇੱਕ ਇੱਕ ਦੋ ਦੋ ਦਿਨ ਪਹਿਲਾਂ ਆਇਆ ਉਹਨਾਂ ਨੂੰ ਤਾਂ ਆਪਣੇ ਕਹਿ ਲਓ ਕਿ ਟੈਨੈਂਟ ਰਾਈਟਸ ਦਾ ਹੀ ਨਹੀਂ ਪਤਾ ਹਨਾ ਬਸ ਉਹ ਵਿਚਾਰੇ ਡਰ ਡਰ ਕੇ ਰਹੀ ਜਾਂਦੇ ਆ ਇੱਥੇ ਕੀ ਕਹਿੰਦੇ ਤੁਸੀਂ ਦੇਖ ਲਓ ਇਹ ਚ ਵੀ ਤਿੰਨ ਬੰਦੇ ਤੁਸੀਂ ਔਖੇ ਸੌਖੇ ਖੜਦੇ ਆ ਪੀਤੇ ਜਾਣਾ ਨਹੀਂ ਮੰਨਤੇ ਜਾਣਾ ਸੋ ਬਾਬੇ ਉਹ ਜਿਹਨੇ ਵੀ ਆਣਾ ਹੈਗਾ ਸੋਚ ਸਮਝ ਗਿਆ ਉਹ ਨਹੀਂ ਤਾਂ ਜਸਵੀਰ ਦੀ ਤੁਹਾਡਾ ਬੈਠਾ ਭਰਾ ਛੋਟਾ ਤੁਸੀਂ ਤੁਸੀਂ ਕਿਰਪਾ ਕਰੋ ਯਾਰ ਹੁਣੀ ਇੱਥੇ ਸਾਰਾ ਸ਼ਹਿਰ ਹੀ ਖਰੀਦ ਲੂ ਤੁਹਾਡੇ ਲਈ ਘਰ ਦੀ ਤਾਂ ਦੂਰ ਦੀ ਗੱਲ ਹੈ ਠੀਕ ਹੈ ਨਾ ਇੰਨਾ ਜਿਗਰਾ ਹੈਗਾ ਵੀ ਪੂਰਾ ਸ਼ਹਿਰ ਹੀ ਖਰੀਦ ਲੈਣਾ ਫਿਰ ਤੁਸੀਂ ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਰਹੇ ਇਹ ਪਹਿਲਾਂ ਆ ਗਈ ਨੀਚੇ ਉਹ ਪੌੜੀਆਂ ਤੋਂ ਆਈ ਹੈ ਨਾ ਬੜੀ ਜ਼ਮੀਨ ਹੈ ਸਾਰੀ ਪੌੜੀਆਂ ਤੋਂ ਹੁਣ ਖਰਾਬ ਦੇ ਇੱਥੇ ਜਾਣ ਕੇ ਗੰਦ ਪਾਉਂਦੇ ਆ ਉਹਦਾ ਮੈਂ ਤਾਂ ਨਾ ਕੀ ਹਿਸਾਬ ਲੈਂਦਾ ਲੋਕਾਂ ਨੂੰ ਦੱਸਣ ਦਿਆਂ ਕਿ ਸਟੂਡੈਂਟਾਂ ਨੂੰ ਘਰ ਦੋ ਹੀ ਨਾ ਕਦੀ ਜ਼ਿੰਦਗੀ ਦੇ ਵਿੱਚ ਕਦੀ ਨਾ ਦੋ ਜ਼ਿੰਦਗੀ ਦੇ ਵਿੱਚ ਸਟੂਡੈਂਟਾਂ ਨੂੰ ਘਰ ਨਾ ਦਿਓ ਪਰ ਪੈਸੇ ਵੀ ਮਾਰ ਲਓ ਪੈਸੇ ਵੀ ਮਾਰ ਲਓ ਤੇ ਲਾਂਡਰੀ ਵੀ ਨਾ ਦਿਓ ਤੇ ਵਾਈਫਾਈ ਵੀ ਨਾ ਦਿਓ ਤੇ ਸਾਲਾ ਗੰਦ ਤੈਨੂੰ ਪੈਸੇ ਨਾ ਦੋ ਜ਼ਿੰਦਗੀ ਚ ਨਾ ਦੋ ਆਪ ਇਹ ਪੀਆਰ ਵਾਲੇ ਪਤਾ ਨਹੀਂ ਕਿੰਨਾ ਕਿੰਨਾ ਬਣਾਇਆ ਮੈਂ ਜਿਹੜੀ ਗੱਲ ਕਰਨੀ ਮੇਰਾ ਸਾਥ ਖੜੀ ਕਰੋ ਮੈਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਮੈਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ ਮੈਨੂੰ ਹੀਟਰ ਵੀ ਚਾਹੀਦਾ ਮੇਰਾ ਬਟ ਤੁਸੀਂ ਉਸ ਦਿਨ ਜਦ ਪੇਂਟ ਮੇਰਾ ਹੀ ਸਿਰਫ ਤੇ ਸਿਰਫ ਇਹ ਕਹਿ ਦਿਓ ਤੂੰ ਰਿਕਾਰਡਿੰਗ ਨਾ ਕਾਪੀ ਨੂੰ ਕੱਟ ਰਿਕਾਰਡਿੰਗ ਮੈਂ ਕਰ ਸਕਦਾ ਮੇਰਾ ਇਹ ਰਾਈਟ ਹੈ ਰਿਕਾਰਡਿੰਗ ਨਾ ਕਰ ਦੂਗਾ ਜੀ ਮੇਰਾ ਰਾਈਟ ਹੈ ਰਿਕਾਰਡਿੰਗ ਕਿਸੇ ਦੀ ਰਿਕਾਰਡਿੰਗ ਇਧਰ ਕਿ ਲੋਕਾਂ ਨੂੰ ਦੱਸਣਾ ਕਿ ਮੈਂ ਪੈਸੇ ਮਾਰ ਕੇ ਚੱਲਿਆ ਨਹੀਂ ਨਹੀਂ ਮੈਂ ਪੈਸੇ ਮਾਰਨ ਦੀ ਗੱਲ ਹੀ ਨਹੀਂ ਕੀਤੀ ਪੈਸੇ ਮਾਰਨ ਦੇ ਲੋਕਾਂ ਦੇ ਨਾਲ ਸਟੂਡੈਂਟਾਂ ਨੂੰ ਖਰਾਬ ਕਰਨ ਦੇ ਅੰਕਲ ਨੇ $200 ਅੰਕਲ ਨੇ ਦੇਣਾ ਹੈਗਾ ਮੈਂ ਅੰਕਲ ਨੂੰ ਦੇਣਾ ਹੈਗਾ ਤੂੰ ਦੇ ਕਿਸ ਚੀਜ਼ ਦਾ ਦੇਣਾ ਮੇਰੇ ਘਰ ਗੰਦ ਪਾਇਆ ਤੂੰ ਥਰਾ ਕੇ ਸਟੂਡੈਂਟਾਂ ਨੂੰ ਅੱਜ ਤੋਂ ਬਾਅਦ ਚੱਲ ਆਇਆ ਦਿਖਾਵਾਂ ਗੰਦ ਪਾਇਆ ਦਾ ਲੱਗਦਾ ਇੱਥੇ ਬੰਦਾ ਕੈਨੇਡਾ ਦੇ ਵਿੱਚ ਅਗਰ ਕੋਈ ਬੇਵਕੂਫ ਬੰਦਾ ਹੋਊਗਾ ਨਾ ਜਿਹੜਾ ਸਟੂਡੈਂਟ ਆ ਬੇਵਕੂਫ ਜਿਹੜਾ ਸੀ ਪਹਿਲਾਂ ਬਣ ਗਿਆ ਮੈਂ ਤਾਂ ਬੇਵਕੂਫ ਬਣ ਗਿਆ ਲੋਕੀ ਨਾ ਬਣਨ ਲੋਕਾਂ ਨੂੰ ਪਤਾ ਹੈ ਵੀ ਕਿੰਨਾ ਹੈਗਾ ਕਿੰਨਾ ਨਹੀਂ ਪਲੀਜ਼ ਬੇਵਕੂਫ ਨਾ ਬਣੋ ਅੰਕਲ ਤੁਸੀਂ ਇਹ ਕਹੋ ਪੈਸੇ ਦੇ ਤੇ ਗੱਲ ਨੂੰ ਫੇੜ ਕੇ ਨਹੀਂ ਟਰਾ ਕਰਾਂ ਅੰਕਲ ਨੂੰ ਇੱਕ ਵਾਰ ਕੇ ਇੱਧਰ ਇੱਧਰ ਮੂੰਹ ਕਰਕੇ ਕਹੋ ਵੀ ਮੈਂ ਠੀਕ ਹੈ ਮੈਂ ਸਿੱਧੀ ਗੱਲ ਕਰਨੀ ਹੈ ਜੇ ਤੂੰ ਨਾ ਮੂੰਹ ਜੇ ਤੰਗ ਕੀਤਾ ਹੋਵੇ ਉਹਨਾਂ ਨੂੰ ਵਾਜੇ ਇਹਨੇ ਕਾਲ ਚਾਰੋਂ ਕੋਈ ਇੱਕ ਮਿੰਟ ਨਹੀਂ ਇੱਕ ਮਿੰਟ ਇੱਕ ਮਿੰਟ ਪਲੀਜ਼ ਮੂਵ ਹੋ ਜਾ ਆਪਣੀ ਕਾਰ ਮੂਵ ਕਰ ਆਪਣਾ ਮੂਵ ਹੋ ਜਾ ਦੱਸੋ ਵੀਡੀਓ ਬਣਾ ਲਾ ਦੱਸੋ ਕਿ ਆਪਣੀ ਕਾਰ ਸੋ ਬੇਸਿਕਲੀ ਮੈਂ ਮਿਡਲ ਆਫ ਸਮਥਿੰਗ ਉੱਠ ਕੇ ਇਹ ਵੀਡੀਓ ਬਣਾ ਰਿਹਾ ਸੀਗਾ ਐਡਿਟ ਕਰਦਾ ਬਿਕੋਜ਼ ਕੁਛ ਕੁ ਗੱਲ ਰਹਿ ਗਈ ਸੀ ਦੱਸਣ ਵਾਲੀ ਐਂਡ ਜਿਹੜੀ ਇਹ ਰੀਸੈਂਟਲੀ ਵੀਡੀਓ ਹੈਗੀ ਹੈ ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਕਿ ਇਹ ਅੰਕਲ ਜਿਹੜਾ ਹੈਗਾ ਇਹਨੇ ਸਾਨੂੰ ਦੋ ਤਿੰਨ ਦਿਨ ਖਰਾਬ ਕੀਤਾ ਦੋ ਤਿੰਨ ਦਿਨ ਤੰਗ ਕੀਤਾ ਜਦੋਂ ਅਸੀਂ ਮੂਵ ਹੋਣਾ ਸੀਗਾ ਅਤੇ ਉਦੋਂ ਇਹ ਅਤੇ ਇਹਨਾਂ ਦੀ ਵਾਈਫ ਜਿਹੜੀ ਹੈਗੀ ਆ ਗਈ ਸੀਗੀ ਪਹਿਲਾਂ ਜਦੋਂ ਮੈਂ ਲਾਸਟ ਵੀਡੀਓ ਕੰਪਲੀਟ ਕੀਤੀ ਨਾ ਪੱਗ ਬੰਨ੍ਹ ਕੇ ਤਿਆਰ ਹੋ ਕੇ ਉਦੋਂ ਇੰਨਾ ਗੁੱਸਾ ਨਹੀਂ ਸੀਗਾ ਪਰ ਹਾਂ ਹੁਣ ਮੈਂ ਜਦੋਂ ਦੁਬਾਰਾ ਵੀਡੀਓ ਦੇਖੀ ਕੁਛ ਕੁ ਗੱਲਾਂ ਨਹੀਂ ਦੱਸੀਆਂ ਸੀਗੀਆਂ ਮੈਂ ਕਿਹਾ ਚੱਲ ਹੁਣ ਬੈਠ ਕੇ ਦੱਸਾਂ ਰਾਤ ਦੇ ਕੀ ਕਹਿੰਦੇ ਆ 12-15 ਹੋ ਗਏ ਨੇ ਮੈਂ ਕਿਹਾ ਚੱਲ ਇਹ ਵੀਡੀਓ ਕੰਪਲੀਟ ਕਰਾਂ ਫਿਰ ਇਕੱਠੀ ਐਡਿਟ ਕਰ ਦੇਵਾਂ ਸਭ ਤੋਂ ਪਹਿਲਾਂ ਤਾਂ ਉਹ ਘਰ ਦੇ ਵਿੱਚ ਕੁੜੀਆਂ ਰਹਿੰਦੀਆਂ ਸੀਗੀਆਂ ਕੁੜੀਆਂ ਨੂੰ ਇੰਨਾ ਤੰਗ ਕਰਦਾ ਹੁੰਦਾ ਸੀਗਾ ਜਦੋਂ ਆਪਾਂ ਘਰ ਲਿਆ ਇਹ ਘਰ ਦੇ ਵਿੱਚ ਇੰਨਾ ਜ਼ਿਆਦਾ ਗੰਦ ਪਿਆ ਹੋਇਆ ਸੀਗਾ ਕਿ ਇੰਨਾ ਜ਼ਿਆਦਾ ਗੰਦ ਕਿ ਕਹਿਣ ਦੀ ਹੱਦ ਨਹੀਂ ਮੈਨੂੰ ਯਾਦ ਹੈ ਨਵੀਆਂ ਕੁੜੀਆਂ ਆਈਆਂ ਸੀਗੀਆਂ ਉਦੋਂ ਇੰਡੀਆ ਤੋਂ ਉੱਤਰ ਕੇ ਅਤੇ ਇੱਕ ਦੋ ਮੇਰੀਆਂ ਫਰੈਂਡਸ ਵੀ ਸੀਗੀਆਂ ਉਹਨਾਂ ਦੇ ਵਿੱਚੋਂ ਅਸੀਂ ਆਪ ਰਲ ਕੇ ਇਹ ਸਾਰਾ ਘਰ ਸਾਫ਼ ਕੀਤਾ ਪੇਂਟ ਕੀਤਾ ਚੀਜ਼ਾਂ ਸੈੱਟ ਕੀਤੀਆਂ ਅਸੀਂ ਪੈਸੇ ਲਏ ਅੰਕਲ ਤੋਂ ਮੈਂ ਨਹੀਂ ਮੁੱਕਰਦਾ ਮੈਨੂੰ ਪਤਾ ਬਾਅਦ ਦੇ ਵਿੱਚ ਅੰਕਲ ਨੇ ਕਹਿਣਾ ਤੂੰ ਪੈਸੇ ਵੀ ਦਿੱਤੇ ਤੈਨੂੰ ਅਸੀਂ ਪੈਸੇ ਦੇ ਕੇ ਕੰਮ ਕਰਾਇਆ ਤੈਨੂੰ ਇਹ ਵੋ ਇਹ ਦੋ ਫਲੋਰ ਘਰ ਸੀਗਾ ਦੋ ਬੈਡਰੂਮ ਸੀਗਾ ਇੱਕ ਬਾਥਰੂਮ ਸੀਗਾ ਵੱਡਾ ਕਿਚਨ ਸੀਗਾ ਐਂਡ ਥੱਲੇ ਸਿਟਿੰਗ ਏਰੀਆ ਸੀਗਾ ਦੋ ਕਮਰਿਆਂ ਦਾ ਸਿਟਿੰਗ ਏਰੀਆ ਤਕਰੀਬਨ ਹੈ ਨਾ ਇਹ ਸਾਰੇ ਘਰ ਨੂੰ ਅਗਰ ਆਪਾਂ ਰੰਗ ਕਰਦੇ ਹਾਂ ਅਪਰੋਕਸੀਮੇਟਲੀ 1500 ਤੋਂ ਲੈ ਕੇ $2000 ਮਾਈਟ ਵੀ ਇਹ ਮੈਕਸੀਮਮ $2500 ਲੱਗਦਾ ਆ
ਤੇ ਯਾਰ ਹੁਣਾਂ ਨੇ ਅੰਕਲ ਦਾ ਰਿਕਾਰਡ ਕਰਕੇ ਐਂਡ ਉਹ ਘਰ ਦੇ ਲੈਣ ਖਾਤਰ ਵੀ ਉਹ ਘਰ ਮੈਂ ਲੈਣਾ ਹੈਗਾ ਆ ਕਿਉਂਕਿ ਮੇਰੇ ਫਰੈਂਡਸ ਆ ਰਹੇ ਮੈਂ ਉਹਨਾਂ ਨੂੰ ਆਪਣੇ ਨਾਲ ਘਰ ਦੇ ਰੱਖਣਾ ਆ ਅਤੇ ਜਿੱਥੇ ਮੈਂ ਪਹਿਲਾਂ ਰਹਿੰਦਾ ਸੀਗਾ ਉਹ ਘਰ ਅਤੇ ਇਹ ਘਰ ਦਾ ਡਿਸਟੈਂਸ ਸਿਰਫ 2 ਮਿੰਟ ਦਾ ਸੀਗਾ 1 ਮਿੰਟ ਦਾ ਸੀਗਾ 1 ਤੋਂ ਲੈ ਕੇ 2 ਮਿੰਟ ਦਾ ਬਾਏ ਵਾਕਿੰਗ ਐਂਡ ਜੇ ਰੋਡ ਸਿੱਧੀ ਹੋਵੇ ਤਾਂ ਇੱਕ ਘਰ ਤੋਂ ਦੂਜੇ ਘਰ ਦਿਖਦਾ ਸੀਗਾ ਵੀ ਮਤਲਬ ਇੰਨਾ ਜ਼ਿਆਦਾ ਨੇੜੇ ਸੀਗਾ ਘਰ ਸਿਰਫ ਇਹ ਚੱਕਰ ਦੇ ਵਿੱਚ ਮੈਂ ਘਰ ਦਾ ਪੇਂਟ ਕਰਨ ਦਾ $500 ਲਿਆ ਅਤੇ $500 ਦੇ ਵਿੱਚ ਮੈਂ ਘਰ ਸਾਰਾ ਪੇਂਟ ਕੀਤਾ ਐਂਡ $500 ਮੈਂ ਰੰਗ ਦਾ ਅਲੱਗ ਮਤਲਬ ਸਾਰਾ ਇਨਕਲੂਡਿਡ ਲਿਆ ਉਹਦੇ ਵਿੱਚ ਪੇਂਟ ਦੀਆਂ ਬਾਲਟੀਆਂ ਵੀ ਬੁਰਸ਼ ਵੀ ਰੰਗ ਦੇ A to Z ਸਾਰਾ ਕੁਛ ਅਤੇ ਫਿਰ ਉਸ ਤੋਂ ਬਾਅਦ ਜਿਹੜੇ ਪੈਸੇ ਬਚੇ ਉਹ ਮੈਂ ਡਿਵਾਈਡ ਕੀਤੇ ਅਮੰਗ ਆਲ ਆਫ ਦੈਮ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਪੇਂਟ ਕਰਨ ਦੇ ਵਿੱਚ ਈਵਨ 2 ਨਵੇਂ ਬੰਦੇ ਵੀ ਜਿਹੜੇ ਆਏ ਸੀਗੇ ਸਾਰਿਆਂ ਨੂੰ ਮੈਂ ਪੈਸੇ ਦਿੱਤੇ ਸੀਗੇ ਮੈਂ ਕਿਹਾ ਵੀ ਚਲੋ ਸਾਰਿਆਂ ਦੀ ਮਿਹਨਤ ਲੱਗੀ ਓਬਵੀਅਸਲੀ ਕਿਸੇ ਦਾ ਹੱਕ ਨਹੀਂ ਹੋਣਾ ਚਾਹੀਦਾ ਅਤੇ ਜਦੋਂ ਉਦੋਂ ਠੰਡ ਸ਼ੁਰੂ ਹੋਣ ਲੱਗੀ ਸੀ ਗਰਮੀ ਚੱਲਦੀ ਪਈ ਸੀਗੀ AC ਚੱਲਦੇ ਪਏ ਸੀਗੇ ਘਰ ਦੇ ਵਿੱਚ ਪਰ ਹੀਟਰ ਜਮ੍ਹਾਂ ਵੀ ਨਹੀਂ ਚੱਲਦੇ ਸੀ ਬਾਥਟੱਬ ਲੱਗਾ ਹੋਇਆ ਸੀਗਾ ਉੱਪਰ ਬਾਥਟੱਬ ਲੱਗਿਆ ਹੋਇਆ ਸੀ ਥੱਲੇ ਕਿਚਨ ਸੀਗੀ ਅਤੇ ਉੱਪਰੋਂ ਪਾਣੀ ਲੀਕ ਹੋ ਕੇ ਥੱਲੇ ਆਉਂਦਾ ਪਿਆ ਸੀਗਾ ਅਸੀਂ ਕੁਛ ਨਹੀਂ ਬੋਲੇ ਹੀਟਰ ਨਹੀਂ ਸੀ ਕਿਸੇ ਵੀ ਕਮਰੇ 'ਚ ਅਸੀਂ ਕੁਛ ਨਹੀਂ ਬੋਲੇ ਅੰਕਲ ਨੇ ਇਕੱਲਾ ਹੀਟਰ ਲਿਆ ਕੇ ਦਿੱਤਾ ਹਰ ਇੱਕ ਬੰਦੇ ਨੂੰ ਮਤਲਬ 2 ਕਮਰੇ ਸੀ 2 ਬੰਦਿਆਂ ਦੇ ਵਿੱਚ 2 ਕਮਰੇ ਦੇ ਵਿੱਚ ਇਕੱਲਾ ਹੀਟਰ ਲਿਆ ਕੇ ਦਿੱਤਾ ਛੋਟਾ ਜਿਹੜਾ ਹੁੰਦਾ ਹੈਗਾ ਆ ਤਕਰੀਬਨ ਆਹ ਬਾਂਹ ਜਿੱਡਾ ਹੀਟਰ ਹੈ ਮਤਲਬ ਅਤੇ ਸਟੈਂਡਿੰਗ ਹੀਟਰ ਉਹ ਤੁਹਾਨੂੰ ਪਤਾ ਕਿੰਨੀ ਹਵਾ ਮਾਰਦਾ ਹੈ ਜੇ ਬੰਦਾ ਉੱਪਰ ਕਮਰੇ ਦੇ ਵਿੱਚ ਰਹਿੰਦਾ ਆ ਤਾਂ ਥੱਲੇ ਬੇਸਮੈਂਟ ਦੇ ਵਿੱਚ ਹੀਟ ਨਹੀਂ ਆਉਂਦੀ ਹੈਗੀ ਉਸ ਤੋਂ ਬਾਅਦ ਦੇ ਵਿੱਚ ਕਿਚਨ ਦੇ ਵਿੱਚ ਹੀਟ ਨਹੀਂ ਆਉਂਦੀ ਹੈਗੀ ਘਰ ਦੇ ਵਿੱਚ ਆਲੇ ਦੁਆਲੇ ਖਿੜਕੀਆਂ ਲੱਗੀਆਂ ਹੋਈਆਂ ਸੀਗੀਆਂ ਪਰ ਉੱਥੇ ਕੋਈ ਪਰਦਾ ਨਹੀਂ ਸੀਗਾ ਅਤੇ ਓਬਵੀਅਸਲੀ ਠੰਡ ਅੰਦਰ ਆਉਂਦੀ ਹੁੰਦੀ ਸੀਗੀ ਜੇ ਹਵਾ ਵੀ ਚੱਲਦੀ ਹੁੰਦੀ ਸੀ ਸੋ ਅੰਕਲ ਨੇ ਕੁਛ ਇਹਦੇ ਬਾਰੇ ਸਹਾਇਤਾ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ ਕਿ ਜਦੋਂ ਕੁੜੀਆਂ ਮੂਵ ਆਊਟ ਹੋਈਆਂ ਅੰਕਲ ਨੇ ਮੇਰੇ ਨਾਲ ਰੇਟ ਸੈੱਟ ਕੀਤਾ ਹੋਇਆ ਸੀ ਘਰ ਦਾ ਵੀ ਮੈਂ ਇੰਨੇ ਪੈਸੇ ਲੈਣੇ ਆ ਐਂਡ ਜਿਹੜੀ ਅੰਕਲ ਦੀ ਭਾਣਜੀ ਸੀਗੀ ਉਹ ਘਰ ਆਈ ਹੁਣ ਇਹ ਮੈਂ ਗੱਲਾਂ ਮੈਨੂੰ ਯਾਦ ਆਈਆਂ ਤਾਂ ਮੈਂ ਬੋਲਦਾ ਪਿਆ ਮੈਨੂੰ ਪਤਾ ਇਹ ਜੇ ਵੀਡੀਓ ਰੱਬ ਨੇ ਜੇ ਸੁਣੀ ਅਤੇ ਲੀਕ ਹੋ ਗਈ ਇਹ ਵੀਡੀਓ ਬਹੁਤ ਸਾਰੇ ਬੰਦਿਆਂ ਨੇ ਦੇਖੀ ਤਾਂ ਅੰਕਲ ਕੋਲ ਵੀ ਪਹੁੰਚੂਗੀ ਤਾਂ ਮੈਂ ਸੱਚਾਈ ਦੱਸਣ ਲੱਗਾ ਇਹਦੇ ਵਿੱਚ ਅਤੇ ਜਿਹੜੀ ਅੰਕਲ ਦੀ ਭਾਣਜੀ ਸੀਗੀ ਉਹ ਵੀ ਅੰਕਲ ਨੇ ਸਾਡੇ ਘਰ ਮੂਵ ਕਰ ਦਿੱਤੀ ਸੀ ਮੈਨੂੰ ਅੰਕਲ ਕਹਿੰਦਾ ਸੀ ਲੈ ਲਾ ਪੈਸੇ ਜਿੰਨੇ ਲੈ ਹੁੰਦੇ ਲੈ ਲਾ ਮੈਨੂੰ ਪੈਸੇ ਲੈ ਕੇ ਦੇ ਦੇ ਅਤੇ ਪਰ ਭਾਣਜੀ ਨੂੰ ਕਿਹਾ ਹੋਇਆ ਸੀਗਾ ਅੰਕਲ ਨੇ ਆਪਣੀ ਨੂੰ ਕਿ ਪੈਸੇ ਤੂੰ $400 ਹੀ ਦੇਈਂ ਤੂੰ $400 ਹੀ ਦੇਈਂ ਪਰ ਅੰਕਲ ਮੈਨੂੰ ਕਹਿੰਦਾ ਸੀ ਲੈ ਲਾ ਤੂੰ ਜਿੰਨੇ ਪੈਸੇ ਲੈ ਹੁੰਦੇ ਲੈ ਕੇ ਮੈਨੂੰ ਦੇ ਦੇ ਐਂਡ ਫਸਟ ਐਂਡ ਲਾਸਟ ਰੈਂਟ ਲੈ ਕੇ ਮੈਨੂੰ ਦੇ ਫਸਟ ਐਂਡ ਲਾਸਟ ਰੈਂਟ ਲੈ ਕੇ ਮੈਨੂੰ ਦੇ ਪਰ ਅੰਕਲ ਨੇ ਉੱਧਰੋਂ ਵੀ ਲਏ ਹੋਏ ਸੀਗੇ ਸੋ ਮਿਸਕਨਫਿਊਜ਼ਨ ਇਹ ਆਪ ਦੋਨਾਂ ਪਾਸੇ ਕ੍ਰੀਏਟ ਕਰਦੇ ਆ ਜਿਹੜੀ ਕਿ ਇਹ ਭੁੱਲ ਭੁਲੇਖੇ ਨਹੀਂ ਹੋਈ ਸੀਗੀ ਕੀਤੀ ਗਈ ਸੀ ਉਸ ਤੋਂ ਬਾਅਦ ਦੇ ਵਿੱਚ ਲਾਸਟ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਕਿੱਦਾਂ ਉਹ ਜਿਹਦੇ ਨਾਲ ਘਾਹ ਇਕੱਠਾ ਕਰਦੇ ਆ ਆਪਾਂ ਡੰਡਾ ਉਹ ਜਿਹੜੇ ਹੁੰਦੇ ਆ ਤਿੱਖੇ ਡੰਡੇ ਉਹ ਲੈ ਕੇ ਮੇਰੇ ਮਾਰਨ ਲੱਗਿਆ ਹੋਇਆ ਸੀਗਾ ਐਂਡ ਇੰਨਾ ਧੱਕੇ ਦਿੱਤੇ ਮੈਨੂੰ ਅਤੇ ਮੇਰੇ ਨਾਲ ਹਲੇ 3-4 ਮੁੰਡੇ ਸੀਗੇ ਸ਼ੁਕਰ ਕਰੋ ਅਸੀਂ ਅੰਕਲ ਨੂੰ ਕਮਰਾ ਬੰਦ ਕਰਕੇ ਥੱਲੇ ਘੁੱਟ ਨਹੀਂ ਦਿੱਤਾ ਕਿਉਂ ਕਿਉਂਕਿ ਜੇ ਘੁੱਟ ਵੀ ਦਿੰਦੇ ਤਾਂ ਕੋਈ ਇਹਦਾ ਸਬੂਤ ਰਹਿਣਾ ਨਹੀਂ ਸੀਗਾ ਅਤੇ ਨਾ ਹੀ ਕੋਈ ਸਾਨੂੰ ਕੁਛ ਕਹਿ ਸਕਦਾ ਸੀ ਕਿਉਂਕਿ ਬੰਦੇ ਸਾਰੇ ਆਪਣੇ ਸੀਗੇ ਬਿਕੋਜ਼ ਇਹ ਕਾਰਨਾਮਾ ਪਹਿਲਾਂ ਕੀਤਾ ਹੋਇਆ ਆ ਤਾਂ ਵੀ ਇਹਦੇ ਵਿੱਚ ਕੋਈ ਸਾਨੂੰ ਡਰ ਨਹੀਂ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਬੇਵਕੂਫੀ ਸੀਗੀ ਅੰਕਲ ਫਿਰ ਨੈਕਸਟ ਡੇ ਆਪਣੇ ਮੁੰਡਿਆਂ ਨੂੰ ਲੈ ਕੇ ਆਏ ਜਿਨ੍ਹਾਂ ਨੇ ਸਾਨੂੰ ਗਲਤ ਪਰੂਫ ਕੀਤਾ ਐਂਡ ਸਭ ਤੋਂ ਵੱਡੀ ਇੱਥੇ ਸਰਕਾਰ ਬੇਵਕੂਫ ਜਾਂ ਕੀ ਕਹਿੰਦੇ ਆ ਪੁਲਿਸ ਵਾਲਿਆਂ ਨੂੰ ਇੱਥੇ ਸਾਰੇ ਮਾਤਾ ਦਾ ਮਾਲ ਹੀ ਆ ਟੂ ਬੀ ਵੈਰੀ ਫਰੈਂਕ ਕਿਸੇ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਹੈਗੀ ਜੇ ਆਪ ਤੁਸੀਂ ਪੜ੍ਹੋ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿਉਂਕਿ ਮੈਨੂੰ ਯਾਦ ਹੈ ਪੁਲਿਸ ਵਾਲੇ ਉਦੋਂ ਆਏ ਐਂਡ ਰਾਤ ਦਾ ਟਾਈਮ ਸੀਗਾ ਮੈਂ ਪੁਲਿਸ ਵਾਲੇ ਬੁਲਾਏ ਹੋਏ ਸੀਗੇ ਪਹਿਲਾਂ ਪੁਲਿਸ ਵਾਲੇ ਨੇ ਮੇਰੀ A to Z ਕਹਾਣੀ ਸੁਣੀ ਵੀ ਕੀ ਹੋਇਆ ਪੁਲਿਸ ਵਾਲਾ ਸਮਝ ਗਿਆ ਵੀ ਹਾਂ ਓਨਰ ਇਹਨਾਂ ਨੂੰ ਘਰ ਤੋਂ ਬਾਹਰ ਕੱਢਦਾ ਪਿਆ ਇਸ ਵੇਲੇ ਐਂਡ ਉਸ ਤੋਂ ਬਾਅਦ ਦੇ ਵਿੱਚ ਓਨਰ ਕਹਿੰਦਾ ਵੀ ਹੁਣੀ ਤੁਸੀਂ ਨਿਕਲ ਜਾਓ ਮੇਰੇ ਨਾਮ ਦੇ ਅੰਡਰ ਲੀਸ ਸੀਗੀ ਮੇਰੇ ਕੋਲ ਲੀਜ਼ ਪੇਪਰ ਸੀਗਾ ਪਰ ਉਹ ਲੀਜ਼ ਪੇਪਰ 'ਤੇ ਓਨਰ ਨੇ ਸਾਈਨ ਨਹੀਂ ਕੀਤਾ ਹੋਇਆ ਸੀਗਾ ਐਂਡ ਮੈਂ ਉਹਨੂੰ ਦਿਖਾਉਂਦਾ ਸੀ ਪਰ ਓਨਰ ਕਹਿੰਦਾ ਵੀ ਇਹ ਤਾਂ ਜਾਲੀ ਆ ਸੋ ਮੈਂ ਸਾਰਾ ਕੁਛ ਪਰੂਫ ਕਰਨ ਦਾ ਚਾਹੁੰਦਾ ਪਿਆ ਸੀਗਾ ਅਤੇ ਜਦ ਇੱਕ ਵਾਰ ਪੁਲਿਸ ਵਾਲਾ ਅੰਦਰ ਲੈ ਕੇ ਗਿਆ ਅੰਕਲ ਹੁਣਾਂ ਨੂੰ ਉਹਨਾਂ ਦਾ ਬਿਆਨ ਸੁਣਨ ਦੇ ਲਈ ਉਦੋਂ ਉਹਨਾਂ ਨੇ ਪਤਾ ਨਹੀਂ ਕੀ ਕਿਹਾ ਅਤੇ ਉਹ ਕਹਿੰਦੇ ਪੁਲਿਸ ਵਾਲੇ ਵੀ ਕਹਿੰਦੇ ਅਨਟਿਲ ਔਰ ਅਨਲੈਸ ਅੰਕਲ ਤੁਹਾਨੂੰ ਕਹਿੰਦੇ ਅਗਰ ਹੈਗੇ ਆ ਵੀ ਤੁਸੀਂ ਹੁਣੇ ਘਰੋਂ ਨਿਕਲ ਜਾਓ ਤਾਂ ਯੂ ਹੈਵ ਟੂ ਅਤੇ ਈਵਨ ਦੋ ਮੈਂ ਵੀ ਜੇ ਮੈਂ ਲੀਜ਼ ਦੇ ਨਾਮ ਦੇ ਅੰਡਰ ਆਉਂਦਾ ਹੈਗਾ ਤਾਂ ਵੀ ਐਂਡ ਅਗਰ ਲੀਜ਼ ਨਾਮ ਦੇ ਅੰਡਰ ਨਹੀਂ ਆਉਂਦਾ ਤਾਂ ਵੀ ਸੋ ਬੇਸਿਕਲੀ ਪੁਲਿਸ ਵਾਲੇ ਨੂੰ ਇਹ ਨਹੀਂ ਹਾਲੇ ਤੱਕ ਪਤਾ ਹੈਗਾ ਕਿ ਹਾਂ ਕੋਈ ਵੀ ਬੰਦਾ 60 ਡੇਜ਼ ਦਾ ਨੋਟਿਸ 60 to 90 ਡੇਜ਼ ਦਾ ਨੋਟਿਸ ਦੇ ਬਗੈਰ ਨਹੀਂ ਸਾਨੂੰ ਕੱਢ ਸਕਦਾ ਐਂਡ ਇਮੀਜੀਏਟ ਕੋਈ ਵੀ ਮਗਰ ਮੂਵ ਕਰਾਉਂਦਾ ਹੈਗਾ ਆ ਉਹਦਾ ਫਰਜ਼ ਬਣਦਾ ਹੈਗਾ ਕਿ ਦੂਜੀ ਜਗ੍ਹਾ 'ਤੇ ਸਾਨੂੰ ਘਰ ਲੈ ਕੇ ਦੇਵੇ ਐਂਡ ਮੂਵਿੰਗ ਦਾ ਖਰਚਾ ਦੇਵੇ ਐਂਡ ਸਾਰਾ ਹੋਰ ਖਰਚਾ ਜਿਹੜਾ ਉੱਪਰ ਓਵਰਹੈਡ ਆਉਂਦਾ ਉਹ ਸਾਨੂੰ ਦੇਵੇ ਐਂਡ ਮੈਂ ਚਾਹੁੰਦਾ ਸੀਗਾ ਜਿਹੜਾ ਇਹ ਕੇਸ ਹੈਗਾ ਉਦੋਂ ਇੰਨੀ ਜੇ ਨੌਲੇਜ ਹੁੰਦੀ ਪਿਛਲੇ ਸਾਲ ਦੀ ਇਹ ਵੀਡੀਓ ਆ ਜਿਹੜੀ ਮੈਂ ਹੁਣ ਅੱਜ ਪਾਈ ਹੈ ਅਗਰ ਉਦੋਂ ਇੰਨੀ ਨੌਲੇਜ ਹੁੰਦੀ ਤਾਂ ਇਹ ਮੈਂ ਕੇਸ ਫਾਈਟ ਕਰਦਾ ਹੁੰਦਾ 100% ਬਿਕੋਜ਼ ਹੁਣ ਜਿਹੜਾ ਕੇਸ ਆਲਰੇਡੀ ਫਾਈਟ ਅਸੀਂ ਕਰਦੇ ਪਏ ਹਾਂ
ਉਹ ਇੱਕ ਹੋਰ ਘਰ ਦਾ ਆ, ਉਹ ਮੈਂ ਵੀਡੀਓ ਦੇ ਵਿੱਚ ਪਾਇਆ ਨਹੀਂ ਹੈਗਾ। ਉਹ ਘਰ ਦੇ ਵਿੱਚ ਓਨਰ ਨੇ ਕੇਸ ਪਾਇਆ ਸੀਗਾ ਐਂਡ ਉਹ ਲੜਦਾ ਪਿਆ ਸੀਗਾ ਸਾਡੇ ਨਾਲ ਵੀ ਹਾਂ ਤੁਸੀਂ ਬਿਜਲੀ ਬੱਤੀਆਂ ਦੇ ਬਿੱਲ ਦਿਓ। ਅਤੇ ਹੁਣ ਉਹਨੇ ਉਹਨੂੰ ਪਤਾ ਸੀਗਾ ਵੀ ਹਾਂ ਉਹਨੇ ਲੋਇਰ ਕੀਤਾ ਹੋਇਆ, ਅਸੀਂ ਆਪ ਖੜ ਕੇ ਕੇਸ ਲੜਦੇ ਪਏ ਹਾਂ ਅਤੇ ਹੁਣ ਸਾਨੂੰ ਨੌਲੇਜ ਹੈਗੀ ਹੈ ਪੂਰੀ। ਅਤੇ ਉਹਨੇ ਆਪਣੇ ਆਪ ਹੀ ਕੇਸ ਵਾਪਸ ਲੈ ਲਿਆ, ਪਰ ਹੁਣ ਅਸੀਂ ਅੜੇ ਹੋਏ ਹਾਂ ਵੀ ਹਾਂ ਭਾਈ ਹੁਣ ਤੂੰ ਪਿੱਛੇ ਕਿੱਦਾਂ ਕੇਸ ਲਿਆ, ਤੂੰ ਹੁਣ ਕਹਿ ਕੇ ਦਿਖਾ ਸਾਨੂੰ ਵੀ ਕੀ ਕਹਿਣਾ ਆ ਅਤੇ ਉਹ ਕਿਸ ਲਈ ਚੱਲਦਾ ਪਿਆ ਆ। ਸੋ ਉਹਦੇ ਬਾਰੇ ਆਪਾਂ ਬਾਅਦ 'ਚ ਡਿਸਕਸ ਕਰਾਂਗੇ, ਪਰ ਇਹ ਕੇਸ ਦੇ ਵਿੱਚ ਜੋ ਸਨੈਰੀਓ ਹੈਗਾ ਤੁਹਾਨੂੰ ਉਹ ਦੱਸਿਆ। ਇੱਦਾਂ ਦੇ ਲੈਂਡਲੋਰਡਾਂ ਕੋਲ ਬਚ ਕੇ ਰਿਹਾ ਕਰੋ, ਬੜੇ ਹੀ ਭੈਣ ਚੋਦ ਹੁੰਦੇ ਨੇ ਬੰਦੇ ਇਹ ਇੱਦਾਂ ਦੇ। ਸੋ ਇਸ ਤੋਂ ਇਲਾਵਾ ਕੀ ਕਹਿੰਦੇ ਨੇ, ਕੁੰਡੀਆਂ ਦੀ ਗੱਲ ਮੇਰਾ ਖਿਆਲ ਮੈਂ ਦੱਸੀ ਸੀ, ਕੁੰਡੀਆਂ ਕੋਈ ਵੀ ਕਮਰੇ ਦੇ ਵਿੱਚ ਕੁੰਡੀ ਨਹੀਂ ਲਾ ਕੇ ਦਿੱਤੀ, ਬਾਥਰੂਮ ਨੂੰ ਈਵਨ ਦੋ ਕੁੰਡੀ ਨਹੀਂ ਹੈਗੀ। ਅੰਕਲ ਦੇ ਇਹ ਆਪਦੇ ਵਰਡਿੰਗਸ ਸੀਗੇ ਕਿ ਯਾਰ ਕੁੰਡੀਆਂ ਦੀ ਕੀ ਲੋੜ ਹੈਗੀ ਹੈ, ਕੁੜੀਆਂ ਆਪਸ ਦੇ ਵਿੱਚ ਹੀ ਤਾਂ ਕੀ ਕਹਿੰਦੇ ਆ ਰਹਿੰਦੀਆਂ ਨੇ ਘਰ ਦੇ ਵਿੱਚ, ਸੋ ਕੁੰਡੀਆਂ ਦੀ ਕੋਈ ਲੋੜ ਨਹੀਂ ਹੈਗੀ। ਇਹ ਜਿਹੜਾ ਵਾਸ਼ਰੂਮ ਹੈਗਾ ਸੀਗਾ ਲਿੰਕਡ ਸੀਗਾ ਟੂ ਰੂਮਸ ਦੇ ਨਾਲ, ਸੋ ਇੱਕ ਰੂਮ ਆਹ ਸੀਗਾ ਇੱਕ ਰੂਮ ਆਹ ਸੀਗਾ ਅਤੇ ਸੈਂਟਰ 'ਚ ਬਾਥਰੂਮ ਸੀਗਾ, ਦੋਨੋਂ ਅਤੇ ਚਾਰੇ ਬੰਦੇ ਕੋਈ ਵੀ ਆ ਜਾ ਸਕਦਾ ਸੀਗਾ। ਐਂਡ ਫਲੱਸ਼ ਇੱਥੇ ਦੀ ਜਿਹੜੀ ਜਦੋਂ ਖਰਾਬ ਹੋਈ ਸੀਗੀ, ਅਤੇ ਕੈਨੇਡਾ ਦੇ ਵਿੱਚ ਫਲੱਸ਼ ਖਰਾਬ ਹੋਵੇ ਤਾਂ ਓਨਰ ਦੀ ਜ਼ਿੰਮੇਵਾਰੀ ਹੁੰਦੀ ਸਾਰੀ ਸਾਫ਼ ਕਰਨੀ, ਆਲੇ ਦੁਆਲੇ ਜਿਹੜੇ ਵੀ ਮੈਸ ਪਿਆ ਹੁੰਦਾ ਉਹ ਸਾਰਾ ਇਕੱਠਾ ਕਰਕੇ ਸੈੱਟ ਕਰਨਾ, ਬਿਕੋਜ਼ ਜਿਹੜਾ ਫਲੱਸ਼ ਵਾਲਾ ਹੈਗਾ ਇੱਥੇ ਉਹ ਸਿਰਫ ਇੰਸਟਾਲ ਕਰਦਾ। ਜੇ ਇੱਥੇ ਕਿਤੇ ਸਾਰਾ ਸਮਾਨ ਤੁਹਾਨੂੰ ਪਤਾ ਜੋ ਖਿੱਲਰ ਖੁੱਲਰ ਜਾਂਦਾ ਇੱਧਰ ਉੱਧਰ, ਉਹ ਜੋ ਚੱਕਣ ਦੀ ਜ਼ਿੰਮੇਵਾਰੀ ਨਹੀਂ ਹੁੰਦੀ, ਉਹ ਸਾਰਾ ਕੁਝ ਮੈਂ ਮੇਰੇ ਫਰੈਂਡਸ ਨੇ ਅਸੀਂ ਇਕੱਠੇ ਰਲ ਕੇ ਹੈਲਪ ਕੀਤੀ, ਉਹਦੀ ਕੋਈ ਜ਼ਿੰਮੇਵਾਰੀ ਉਹਦਾ ਕੋਈ ਮੁੱਲ ਨਹੀਂ ਪਾਇਆ। ਉਸ ਤੋਂ ਬਾਅਦ ਹਰ 15-20 ਦਿਨਾਂ ਬਾਅਦ ਘਰ ਪਿੱਛੇ ਵੱਧ ਜਾਂਦੀ ਹੁੰਦੀ ਸੀਗੀ, ਅਤੇ ਉਹ ਕਿਹਦੀ ਕੱਟਣ ਦੀ ਜ਼ਿੰਮੇਵਾਰੀ ਹੁੰਦੀ ਓਨਰ ਦੀ, ਉਹ ਜਿਹੜਾ ਅਸੀਂ ਕੀਤਾ ਉਹਦਾ ਕੋਈ ਮੁੱਲ ਨਹੀਂ ਪਾਇਆ। ਉਸ ਤੋਂ ਇਲਾਵਾ ਜਦੋਂ ਵੀ ਕੋਈ ਲੋੜ ਪਵੇ ਘਰ ਦੇ ਵਿੱਚ, ਬਾਈ ਆਹ ਸਮਾਨ ਕੱਢਣਾ ਆ, ਵਿਰਦੀ ਸਾਹਿਬ ਆਇਓ ਪਲੀਜ਼, ਅਤੇ ਉਦੋਂ ਜਿਹੜਾ ਅਸੀਂ ਜਾਂਦੇ ਹੁੰਦੇ ਸੀਗੇ ਉਹ ਚੀਜ਼ਾਂ ਵੱਖਰੀਆਂ। ਸੋ ਕਹਿਣ ਦਾ ਮਤਲਬ ਅੰਕਲ ਆਪ ਕਹਿੰਦੇ ਵੀ ਯਾਰ ਸਾਡੇ ਮੁੰਡੇ ਤਾਂ ਇੰਨੇ ਪੜ੍ਹੇ ਲਿਖੇ ਹੈ ਨੀਗੇ, ਇਹ ਜਿਹੜਾ ਹੈਗਾ ਅਸੀਂ ਸਾਰਾ ਕੁਛ ਕਰੀ ਜਾਂਦੇ ਹੈਗੇ ਆ ਅਤੇ ਤਾਂ ਸਾਰਾ ਚੱਲੀ ਜਾਂਦਾ ਆ। ਸੋ ਬੇਸਿਕਲੀ ਜੇ ਮੁੰਡੇ ਨਹੀਂ ਪੜ੍ਹੇ ਲਿਖੇ ਹੈਗੇ ਤਾਂ ਤੁਸੀਂ ਆਪ ਥੋੜ੍ਹੀ ਆਪਣੀ ਅਕਲ ਨੂੰ ਹੱਥ ਮਾਰੋ, ਜੋ ਸਹੀ ਤਰੀਕੇ ਦੇ ਨਾਲ ਹਰ ਇੱਕ ਬੰਦੇ ਨਾਲ ਕਰਨਾ ਚਾਹੀਦਾ ਹੈ ਅਤੇ ਤੁਹਾਨੂੰ ਉੱਦਾਂ ਹੀ ਕਰਨਾ ਚਾਹੀਦਾ। ਇਹ ਨਹੀਂ ਹੈਗਾ ਕਿ ਕੋਈ ਵੀ ਚੀਜ਼ ਕਿਤੋਂ ਵੀ ਕੱਢ ਕੇ ਤੁਸੀਂ ਉਦੋਂ ਮੋਹਰੇ ਰੱਖ ਦਿਓ। ਫੋਰ ਐਗਜ਼ਾਮਪਲ ਜਿਵੇਂ ਹੁਣ ਤੁਸੀਂ ਰੈਂਟ ਦੀ ਗੱਲ ਕਰਦੇ, $200 ਕਿਹਦਾ ਮਰਿਆ ਹੋਇਆ ਸੀਗਾ ਉਹ ਵੀ ਮੈਂ ਤੁਹਾਨੂੰ ਦੱਸਦਾ। ਜਾਣ ਲੱਗੇ ਜਦੋਂ ਮੈਂ ਘਰ ਮੂਵ ਕੀਤਾ ਇਹਨਾਂ ਦੇ ਮੂੰਹ 'ਤੇ ਮਾਰ ਕੇ ਆਇਆ ਸੀਗਾ $200, ਮੈਂ ਉਹਦੀ ਮੇਰੇ ਕੋਲ ਵੀਡੀਓ ਹੈ ਨਹੀਂ ਸੀਗੀ। ਅਤੇ $200 ਦੀ ਕਹਾਣੀ ਇਹ ਸੀਗੀ ਕਿ ਇਹਨਾਂ ਨੇ ਜਦੋਂ ਮੈਂ ਪੇਂਟ ਦੇ $500 ਲਏ ਸੀਗੇ ਐਂਡ ਸਾਰਿਆਂ ਦੇ ਵਿੱਚ ਡਿਵਾਈਡ ਕੀਤੇ ਸੀਗੇ, ਉਹ $500 ਇਹਨਾਂ ਨੇ ਸਾਲ ਡੇਢ ਬਾਅਦ ਜਦੋਂ ਅਸੀਂ ਮੂਵ ਕਰਨਾ ਸੀ ਸਾਲ ਬਾਅਦ ਕੱਢ ਕੇ ਬਾਹਰ ਰੱਖ ਦਿੱਤਾ। ਇੱਕ ਗੱਲ ਹੋਰ ਯਾਦ ਆ ਗਈ ਹੁਣ, ਅਤੇ ਸਾਲ ਬਾਅਦ ਕੱਢ ਕੇ ਬਾਹਰ ਰੱਖ ਦਿੱਤਾ ਕਿ ਹਾਂ ਮੈਂ ਪੈਸੇ ਲਏ ਸੀਗੇ ਐਂਡ ਮੈਂ ਸਿਕਿਉਰਿਟੀ ਵੀ ਉੱਤੋਂ $300 ਲਈ ਸੀਗੀ ਅਤੇ ਉਹਦੇ ਵਿੱਚੋਂ ਮੈਂ $300 ਜਿਹੜਾ ਤੁਹਾਨੂੰ ਪੇਂਟ ਤੋਂ ਇਲਾਵਾ ਬਚ ਗਿਆ ਸੀਗਾ ਸਮਾਨ, $200 ਦਾ ਸਮਾਨ ਪੇਂਟ ਦਾ ਇਲਾਵਾ ਬਚ ਗਿਆ $300, ਉਹ ਤੁਹਾਨੂੰ ਆਲਰੇਡੀ ਦਿੱਤਾ ਹੋਇਆ ਆ। ਸੋ ਉਹ ਗਣਾਉਂਦਾ ਪਿਆ ਸੀਗਾ ਅਤੇ ਮੈਂ ਸਿਰਫ ਅੰਕਲ ਨੂੰ ਇਹੀ ਗਣਾਉਣਾ ਚਾਹੁੰਦਾ ਸੀਗਾ ਵੀ ਭਾਈ ਤੂੰ ਸਿਰਫ ਇੰਨਾ ਕਹਿ ਦੇ ਵੀ ਮੈਂ$200 ਲੈ ਕੇ ਮੈਂ ਮੁੱਕਰ ਗਿਆ ਅਤੇ ਫਿਰ ਮੈਂ $200 ਵੀ ਦੇ ਦੇਣੇ ਸੀਗੇ, ਠੀਕ ਹੈ। ਉਦੋਂ ਉਸ ਤੋਂ ਇਲਾਵਾ ਹੋਰ ਮੈਂ ਤੁਹਾਨੂੰ ਕੀ ਦੱਸਦਾ ਹਾਂ, ਹਾਂ ਲੀਜ਼ ਪੇਪਰ ਸਾਈਨ ਜਦੋਂ ਵੀ ਕਰਨਾ ਉਹ ਤੁਹਾਨੂੰ ਪਿੱਛੇ ਦੱਸਿਆ ਹੋਇਆ ਆ, ਪਰ ਮੈਂ ਇਹਦੇ ਵਿੱਚ ਇਹ ਤੁਹਾਨੂੰ ਦੱਸਣ ਲੱਗਾ ਜਦੋਂ ਅਸੀਂ ਮੂਵ ਇਨ ਹੋਏ ਸੀਗੇ ਅਸੀਂ ਅਤੇ ਫਰੰਟ ਵਾਲੇ ਪਾਸੇ ਦੋ ਫਲੋਰਾਂ ਸੀਗੀਆਂ ਸਾਡਾ, ਬੈਕ ਵਾਲਾ ਪਾਸਾ ਸੀਗਾ ਏਰੀਆ ਅਤੇ ਇੱਕ ਫਰੰਟ 'ਤੇ ਸੀਗਾ, ਦੋਨਾਂ ਨੇ ਸੇਮ ਤਰੀਕ ਨੂੰ ਮੂਵ ਇਨ ਕੀਤਾ। ਐਂਡ ਜਿਹੜਾ ਲੀਜ਼ ਪੇਪਰ, ਫੋਰ ਐਗਜ਼ਾਮਪਲ ਅਸੀਂ ਜਨਵਰੀ ਦੇ ਵਿੱਚ ਮੂਵ ਇਨ ਹੋਏ ਹੈ ਨਾ, ਅਤੇ ਇਹਨਾਂ ਨੇ ਲੀਜ਼ ਪੇਪਰ ਜਿਹੜਾ ਖਤਮ ਕਰ ਦਿੱਤਾ ਸੀ ਜਨਵਰੀ ਟੂ, ਓਬਵੀਅਸਲੀ ਜਨਵਰੀ ਹੋਣਾ ਚਾਹੀਦਾ ਸੀਗਾ ਔਰ ਦਸੰਬਰ ਲਾਸਟ ਹੋਣਾ ਚਾਹੀਦਾ ਸੀਗਾ 31 ਸਾਲ ਦੇ ਲਈ, ਰਾਈਟ। ਅਤੇ ਭਾਈ ਸਾਹਿਬ ਨੇ ਸਤੰਬਰ ਦੇ ਵਿੱਚ ਹੀ ਡਨ ਕਰ ਦਿੱਤਾ ਵੀ ਹਾਂ ਤੁਸੀਂ ਜਨਵਰੀ ਦੇ ਵਿੱਚ ਨਹੀਂ ਮੂਵ ਹੋਏ, ਤੁਸੀਂ ਮੂਵ ਵੀ ਹੋਏ ਹੈਗੇ ਆ ਸਤੰਬਰ ਦੇ ਵਿੱਚ ਅਤੇ ਅਗਲੇ ਸਾਲ ਸਤੰਬਰ ਦੇ ਵਿੱਚ ਮੈਂ ਤੁਹਾਡਾ ਰੈਂਟ ਵਧਾਉਣਾ ਆ, ਅਤੇ ਇਹ ਚੀਜ਼ ਲਾਈਨ ਲਿਖੀ ਹੋਈ ਸੀਗੀ ਵੀ ਐਵਰੀ ਸਾਲ ਜਦੋਂ ਤੁਸੀਂ ਮੂਵ ਜਦੋਂ ਤੁਸੀਂ ਰੀਨਿਊ ਕਰੋਗੇ ਆਪਣੀ ਪੋਲਿਸੀ ਉਦੋਂ ਮੈਂ ਰੈਂਟ ਵਧਾਊਂਗਾ। ਸੋ ਟੈਕਨੀਕਲੀ 1 ਸਾਲ ਦੇ ਵਿੱਚੋਂ ਵੀ ਇਹਨਾਂ ਨੇ 3-4 ਮਹੀਨੇ 2-3 ਮਹੀਨੇ ਬਚਾ ਹੀ ਲਏ ਸੀ ਆਪਣੀ ਜੇਬ ਦੇ ਵਿੱਚ ਰੈਂਟ ਵਧਾਉਣ ਦੇ ਲਈ। ਸੋ ਇੱਦਾਂ ਦੇ ਜਿਹੜੇ ਕੰਮ ਹੈਗੇ ਆ ਨਾ, ਇਹ ਆਪਾਂ ਨੂੰ ਥੋੜ੍ਹੇ ਹੁਸ਼ਿਆਰ ਰਹਿ ਕੇ ਕਰਨੇ ਪੈਂਦੇ, ਕਿਉਂਕਿ ਇੱਥੇ ਦੇ ਜਿਹੜੇ ਬਹੁਤ ਦੇਰ ਦੇ ਹੁਸ਼ਿਆਰ ਚੰਟ ਬੰਦੇ ਹੈਗੇ ਆਪਣੇ ਤੋਂ ਵੀ ਤੇਜ਼ ਨੇ, ਹਰੇਕ ਓਨਰ ਨਹੀਂ ਇੱਦਾਂ ਦਾ ਹੈਗਾ। ਬਟ ਹਾਂ ਜਿਹੜੀ ਇਹ ਸੱਚਾਈ ਹੈਗੀ ਉਹ ਆਹੀ ਹੈ, ਬਾਕੀ ਜਿਹਨਾਂ ਨੇ ਇਹਨਾਂ ਨੂੰ ਦੇਖਿਆ ਹੋਊਗਾ ਉਹ ਸਾਰੇ ਪਛਾਣ ਹੀ ਜਾਊਗੇ। ਐਂਡ ਜੇ ਇਹਨਾਂ ਦੇ ਬਾਰੇ ਹੋਰ ਵੀ ਤੁਸੀਂ ਸੁਣਨਾ ਚਾਹੁੰਦੇ ਹੈਗੇ ਆ, ਮੇਰੀ ਏਰੀਏ ਦੇ ਵਿੱਚ ਇੱਥੇ 2-3 ਰਿਐਲਟਰ ਹੈਗੇ ਆ, ਉਹ ਤੁਹਾਨੂੰ ਆਪਣੇ ਆਪ ਹੀ ਦੱਸ ਦੂਗਾ ਇਹ ਵੀ ਕੁੱਤੇ ਦਾ ਵੱਢਿਆ ਆ, ਠੀਕ ਹੈ ਜੀ। ਬਾਕੀ ਹੋਰ ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ, ਪਰ ਇਹ ਸਾਰੀ ਵੀਡੀਓ ਜਿਹੜੀ ਹੈਗੀ ਆ ਮੈਂ ਕਿਸੇ ਨੂੰ ਨੈਗੇਟਿਵ ਨਹੀਂ ਇੰਪੈਕਟ ਪਾ ਰਿਹਾ ਹੈਗਾ, ਜਾਂ ਮੈਂ ਅੰਕਲ ਨੂੰ ਮਾੜਾ ਨਹੀਂ ਕਹਿ ਰਿਹਾ ਹੈਗਾ, ਅੰਕਲ ਚੰਗਾ ਵੀ ਹੈਗਾ ਆ ਬਹੁਤ। ਅੰਕਲ ਨੇ ਸਾਨੂੰ ਪੇਂਟ ਤੋਂ ਬਾਅਦ ਜਦੋਂ ਅਸੀਂ ਸਾਰਾ ਕੁਛ ਕੀਤਾ, ਰਾਜਮਾਂਹ ਚੌਲ ਆਂਟੀ ਨੇ ਬਣਾਏ ਸੀਗੇ ਲੈ ਕੇ ਸਾਡੇ ਲਈ ਵਧੀਆ ਡਿਨਰ ਤਿਆਰ ਕੀਤਾ ਆਪਣੇ ਆਪ ਘਰੋਂ ਬਣਾ ਕੇ। ਪਰ ਹਾਂ ਜੇ ਪੈਸਿਆਂ ਦੀ ਵੀ ਗੱਲ ਹੋਏ
ਇਹਦੀ ਭਾਣ ਜੀ ਨੇ ਮੈਨੂੰ ਕਿਹਾ ਵੀ ਜਦੋਂ ਮੈਨੂੰ ਇਹ ਘਰ ਛੱਡਣ ਵੀ ਜਾਂਦਾ ਹੁੰਦਾ ਸੀਗਾ ਉਦੋਂ ਵੀ ਮੇਰੇ ਤੋਂ ਕਾਫੀ ਦੇ ਪੈਸੇ ਲੈ ਲੈਂਦਾ ਹੁੰਦਾ ਸੀਗਾ ਜਿਹੜੀ $1.5 ਦੀ ਹੈ ਆ ਥੂ ਰੇਂਜ ਰੋਵਰ ਰੱਖੀ ਹੋਈ ਆ ਤੂੰ ਪਤਾ ਨਹੀਂ ਕਿੱਦਾਂ ਕਿਸ਼ਤਾਂ ਦੇ ਵਿੱਚ ਕਿਸ਼ਤਾਂ ਦਿੰਦਾ ਪਿਆ ਉਹਦੀਆਂ ਬਟ ਹਾਂ ਜਦੋਂ ਆਪਣੀ ਇਹ ਭਾਣ ਜੀ ਨੂੰ ਉਹਦੇ ਘਰ ਛੱਡਣ ਜਾਂਦਾ ਹੁੰਦਾ ਸੀ ਜਾਂ ਕੰਮ ਛੱਡਣ ਜਾਂਦਾ ਹੁੰਦਾ ਸੀਗਾ ਅਤੇ ਉਦੋਂ ਵੀ ਉਹਨੂੰ ਕਹਿੰਦਾ ਹੁੰਦਾ ਸੀਗਾ ਵੀ ਅੱਜ ਦੀ ਕਾਫੀ ਤੇਰੇ ਵੱਲੋਂ $1.5 ਦੀ ਅਤੇ ਮੈਨੂੰ ਵੀ ਪਿਲਾ ਅਤੇ ਆਪ ਵੀ ਸੋ ਹੋਰ ਵੀ ਉਹਨੇ ਬਹੁਤ ਕੁਛ ਕਿਹਾ ਮੈਂ ਇਹਦੇ ਤੇਰੇ ਲਈ ਆਪਣਾ ਰਿਵੈਲ ਨਹੀਂ ਕਰਨਾ ਚਾਹੁੰਦਾ ਕੁਛ ਵੀ ਸੋ ਆਪਣਾ ਬਚ ਕੇ ਅਤੇ ਦੈਟਸ ਆਲ ਵੀਡੀਓ ਕੰਟੀਨਿਊ ਕਰੋ ਹੁਣ ਅੱਗੇ ਮੁਕਰਿਆ ਨੀ ਖਰਾਬ ਹੋ ਗਿਆ ਖਰਾਬ ਹੀ ਦੋ ਜੋ ਵੀ ਹੈਗਾ ਮੈਨੂੰ ਲਿਆ ਦੋ ਸਮਾਨ ਚੁੱਕਣ ਤੋਂ ਪਹਿਲਾਂ ਲਿਆਓ ਪਲੀਜ਼ ਆਓ ਹਾਂਜੀ ਮਿੱਤਰੋ ਕੀ ਹਾਲ ਆ ਹੋਪ ਕਰਦਾ ਸਾਰੇ ਜਣੇ ਵਧੀਆ ਹੋ ਗਏ ਐਂਡ ਪਿਛਲੀ ਜਿਹੜੀ ਵੀਡੀਓ ਹੈਗੀ ਆ ਦੇਖ ਕੇ ਸਮਝੇ ਹੋਣੇ ਵੀ ਕੀ ਹਿਸਾਬ ਕਿਤਾਬ ਚੱਲਦਾ ਪਿਆ ਕੈਨੇਡਾ ਦੇ ਵਿੱਚ ਹੈ ਨਾ ਸੋ ਮੈਂ ਜਸਟ ਹੁਣੀ ਆਫਿਸ 'ਚੋਂ ਆਇਆ ਸੀਗਾ ਮੈਂ ਕਿਹਾ ਚੱਲ ਇਹ ਵਾਲੀ ਵੀਡੀਓ ਨੂੰ ਖਤਮ ਕਰੀਏ ਐਂਡ ਇਹ ਵੀਡੀਓ ਉੱਦਾਂ ਬਹੁਤ ਪੁਰਾਣੀ ਹੈ ਅਤੇ ਮੈਂ ਕਿਹਾ ਵੀ ਹੁਣ ਇਹਦਾ ਓਵਰਵਿਊ ਕਰਕੇ ਇਹਨੂੰ ਸਮ ਕੀਤਾ ਜਾਵੇ ਸੋ ਆਹ ਵਾਲੀ ਵੀਡੀਓ ਦੇ ਵਿੱਚ ਮੇਰਾ ਦਿਖਾਉਣ ਦਾ ਮਤਲਬ ਇਹੀ ਸੀਗਾ ਕਿ ਕੁਛ ਕੁ ਜਿਹੜੀਆਂ ਗਲਤੀਆਂ ਆ ਆਪਾਂ ਵੀ ਕਰਦੇ ਹਾਂ ਅਤੇ ਕੁਛ ਕੁ ਗਲਤੀਆਂ ਓਨਰ ਵੀ ਕਰਦੇ ਆ ਠੀਕ ਹੈ ਅਤੇ ਇਹ ਵਾਲੀ ਵੀਡੀਓ ਦੇ ਵਿੱਚ ਦੱਸੂੰਗਾ ਕਿ ਆਪਣੇ ਰਾਈਟਸ ਕੀ ਆ ਥੋੜ੍ਹੇ ਬਹੁਤੇ ਅਤੇ ਕੁਛ ਕੁ ਪ੍ਰੋਬਲਮਸ ਜਿਹੜੀਆਂ ਆਪਾਂ ਨੂੰ ਫੇਸ ਬਾਅਦ 'ਚ ਨਾ ਕਰਨੀਆਂ ਪੈਣ ਉਹਨਾਂ ਨੂੰ ਕਿੱਦਾਂ ਆਪਾਂ ਸਹੀ ਤਰੀਕੇ ਦੇ ਨਾਲ ਟੈਕਲ ਕਰ ਸਕਦੇ ਹਾਂ ਜਾਂ ਕਿੱਦਾਂ ਆਪਾਂ ਪਹਿਲੇ ਦਿਨ ਤੋਂ ਹੀ ਉਹ ਪ੍ਰੋਬਲਮਸ ਦਾ ਸਲਿਊਸ਼ਨ ਕਿੱਦਾਂ ਲੈ ਸਕਦੇ ਹਾਂ ਐਂਡ ਇਹ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜੇ ਹੁਣ ਆਪਾਂ ਇੰਡੀਆ ਹੀ ਬੈਠੇ ਹਾਂ ਅਤੇ ਆਪਾਂ ਨੂੰ ਘਰ ਵਗੈਰਾ ਕਿੱਦਾਂ ਘਰ ਵਗੈਰਾ ਆਪਾਂ ਕਿੱਦਾਂ ਲੱਭ ਸਕਦੇ ਹਾਂ ਅਤੇ ਜੇ ਘਰ ਆਪਾਂ ਨੂੰ ਨਹੀਂ ਮਿਲਦਾ ਹੈਗਾ ਇੱਥੇ ਆ ਕੇ ਆਪਣਾ ਸਭ ਤੋਂ ਪਹਿਲਾ ਤਰੀਕਾ ਕੀ ਹੈਗਾ ਆ ਵੀ ਘਰ ਲੱਭਣ ਦਾ ਮੋਸਟ ਆਫ ਦਾ ਟਾਈਮ ਕੀ ਹੁੰਦਾ ਹੈ ਜੇ ਕੋਈ ਬੰਦਾ ਕਿਸੇ ਨੂੰ ਨਹੀਂ ਜਾਣਦਾ ਹੈਗਾ ਕੋਈ ਅੱਗੇ ਦੀ ਸਕੀਰੀ ਲੱਭ ਹੀ ਲੈਂਦਾ ਹੈ ਵੀ ਹਾਂ ਯਾਰ ਇਹ ਮੁੰਡੇ ਨੂੰ ਰੱਖ ਲਈ ਜਾਂ ਕੁੜੀ ਨੂੰ ਰੱਖ ਲਈ ਨਵਾਂ ਇੱਥੇ ਲੈਂਡ ਕੀਤਾ ਹੈ ਪਰ ਮੋਸਟ ਆਫ ਦਾ ਟਾਈਮ ਮੈਨੂੰ ਵੀ ਕੁਛ ਕੁ ਬੰਦੇ ਰਿਪਲਾਈ ਜਾਂ ਮੈਸੇਜ ਕਰਦੇ ਵੀ ਭਾਅ ਜੀ ਮੇਰਾ ਇੱਥੇ ਕੋਈ ਨਹੀਂ ਹੈਗਾ ਤੁਸੀਂ ਵੀ ਮੈਨੂੰ ਸਾਂਭਣਾ ਤੁਸੀਂ ਹੀ ਰੱਖਣਾ ਬਟ ਚਲੋ ਮੈਂ ਹਰ ਇੱਕ ਦਾ ਜ਼ਿੰਮਾ ਨਹੀਂ ਲਿਆ ਹੈਗਾ ਅਤੇ ਜਿੰਨੀ ਹੈਲਪ ਹੁੰਦੀ ਉਨੀ ਕਰ ਦੇਈ ਦੀ ਹੈ ਸੋ ਪਿਛਲੀ ਕੁਛ ਕੁ ਵੀਡੀਓ ਦੇ ਵਿੱਚ ਜਿਹੜੀਆਂ ਤੁਸੀਂ ਦੇਖੀਆਂ ਨੇ ਮੈਂ ਵੀ ਇੱਕ ਦੋ ਆਨਰਾਂ ਨਾਲ ਲੜਾਈ ਕੀਤੀ ਆ ਅਤੇ ਇੱਕ ਅੱਧਾ ਕੇਸ ਵੀ ਚੱਲਦਾ ਪਿਆ ਆ ਯਾਰਾਂ 'ਤੇ ਮਤਲਬ ਯਾਰਾਂ 'ਤੇ ਨਹੀਂ ਆਈ ਐਮ ਗਵਾਹ ਆਫ ਦਾ ਕੇਸ ਅਤੇ ਉਹ ਕੇਸ ਦੇ ਵਿੱਚ ਹੁਣ ਮਤਲਬ ਮੈਂ ਗਵਾਹੀ ਦਿੰਦਾ ਪਿਆ ਹਾਂ ਅਤੇ ਮੇਰੇ ਹੈਗਾ ਯਾਰ ਦੋਸਤ ਦਾ ਹੀ ਆਪਣੇ ਭਰਾ ਦਾ ਹੀ ਕੇਸ ਆ ਉਹ ਚੱਲਦਾ ਪਿਆ ਅਤੇ ਉਹਦੇ ਵਿੱਚ ਵੀ ਲੈਂਡਲੋਰਡ ਦੀ ਵੀ ਗਲਤੀ ਸੀ ਜਿਵੇਂ ਕਿ ਆਪਾਂ ਸਟੂਡੈਂਟ ਤਾਂ ਕਦੀ ਗਲਤੀ ਕਰਦੇ ਨਹੀਂ ਇੱਦਾਂ ਦੀ ਵੀ ਨਹੀਂ ਗੱਲ ਹੈਗੀ ਸਟੂਡੈਂਟ ਵੀ ਗਲਤੀ ਕਰਦੇ ਨੇ ਪਰ ਹਾਂ ਜਿੱਥੇ ਤੁਹਾਡੀ ਗਲਤੀ ਹੁੰਦੀ ਹੈ ਤੁਸੀਂ ਸੌਰੀ ਜ਼ਰੂਰ ਮੰਗਣੀ ਚਾਹੀਦੀ ਹੈ ਪਰ ਹਾਂ ਜਿੱਥੇ ਦੂਜੀ ਦੀ ਗਲਤੀ ਹੋਵੇ ਇੱਕ ਦੋ ਵਾਰ ਮਾਫ਼ ਵੀ ਕਰ ਦੇਣਾ ਚਾਹੀਦਾ ਪਰ ਹਾਂ ਜੇ ਕੋਈ ਚੀਜ਼ ਆਪਣੀ ਸਿਰ ਤੋਂ ਵੱਧ ਜਾ ਰਹੀ ਹੈ ਜਾਂ ਹੱਦ ਤੋਂ ਪਾਰ ਜਾ ਰਹੀ ਆ ਉਹ ਫਿਰ ਬਖਸ਼ਣੀ ਵੀ ਨਹੀਂ ਚਾਹੀਦੀ ਜੇ ਆਪਾਂ ਇੱਕ ਜਗ੍ਹਾ 'ਤੇ ਸਹੀ ਹਾਂ ਅਤੇ ਦੂਜਾ ਗਲਤ ਹੈ ਠੀਕ ਹੈ ਜੀ ਸੋ ਕੁਛ ਕੁ ਗੱਲਾਂ ਦੱਸਾਂਗੇ ਇਹ ਵਾਲੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੇ ਕਿਸੇ ਨੇ ਵੀਡੀਓ ਨੂੰ ਦੇਖ ਕੇ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਿਕੋਜ਼ ਤੁਹਾਡੇ ਸਬਸਕ੍ਰਾਈਬ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ ਅੱਗੇ ਦੀ ਅੱਗੇ ਆਪਾਂ ਵੀਡੀਓ ਹੋਰ ਇੱਦਾਂ ਦਾ ਬਣਾਈਏ ਅਤੇ ਲੋਕਾਂ ਨੂੰ ਅਵੇਅਰ ਕਰੀਏ ਉਸ ਤੋਂ ਇਲਾਵਾ 3 ਸਾਲ ਹੋ ਗਏ ਭਾਅ ਜੀ 1 ਲੱਖ ਨਹੀਂ ਟੱਪਿਆ ਹੈਗਾ ਵੀਡੀਓ ਬਣਾਉਣ ਦਾ ਮੈਨੂੰ ਪਤਾ ਮੇਰੇ ਕੋਲ ਵੀ ਨਹੀਂ ਟਾਈਮ ਹੁੰਦਾ ਪਰ ਤੁਸੀਂ ਤਾਂ ਲਾਈਕ ਕਰਦਿਆ ਕਰੋ ਸਬਸਕ੍ਰਾਈਬ ਕਰਦਿਆ ਕਰੋ ਸੋ ਇਹ ਵੀਡੀਓ ਜਿਹੜੇ ਵੀ ਦੇਖਦੇ ਹੈਗੇ ਆ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਨੀਚੇ ਕਮੈਂਟ ਬਾਕਸ ਦੇ ਵਿੱਚ ਮੇਰਾ ਨੰਬਰ ਮੇਰੇ ਗਰੁੱਪ ਦਾ ਲਿੰਕ ਦਿੱਤਾ ਹੋਊਗਾ ਤੁਸੀਂ ਸਾਰੇ ਜਣੇ ਉਹਨੂੰ ਫੋਲੋ ਜ਼ਰੂਰ ਕਰ ਲੈਣਾ ਉਹਦੇ ਵਿੱਚ ਇੱਧਰ ਉੱਧਰ ਦੇ ਯਾਰ ਦੋਸਤ ਇਕੱਠੇ ਹੋ ਕੇ ਬਸ ਗੱਲਾਂ ਬਾਤਾਂ ਮਾਰਦੇ ਰਹਿੰਦੇ ਨੇ ਜੇ ਨਹੀਂ ਇੱਕ ਦੂਜੇ ਨੂੰ ਜਾਣਦੇ ਹੈਗੇ ਤਾਂ ਗਰੁੱਪ ਦੇ ਵਿੱਚ ਇਕੱਠੇ ਮਿਲ ਜਾਂਦੇ ਨੇ ਅਤੇ ਅੱਗੇ ਜਾ ਕੇ ਹੈਲਪ ਹੋ ਜਾਂਦੀ ਹੈ ਦੈਟਸ ਆਲ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਦਾ ਆਨਸਰ ਜਦੋਂ ਆਪਾਂ ਕੈਨੇਡਾ ਤੋਂ ਇੱਥੇ ਉਤਰਦੇ ਹਾਂ ਕਿਹੜੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਜਾਂ ਕਿਹੜੀਆਂ ਚੀਜ਼ਾਂ ਆਪਾਂ ਫੋਲੋ ਕਰੀਏ ਕਿਹੜੇ ਆਪਾਂ ਪਾਥਵੇਜ਼ ਵਰਤੀਏ ਜਿਹਦੇ ਨਾਲ ਆਪਾਂ ਨੂੰ ਅੱਗੇ ਆ ਕੇ ਹੈਲਪ ਮਿਲੇ ਸਭ ਤੋਂ ਪਹਿਲਾਂ ਹੈਲਪ ਕਿਸ ਚੀਜ਼ ਦੀ ਮਿਲੇ ਘਰ ਦੀ ਘਰ ਤੁਸੀਂ ਕਿੱਦਾਂ ਲੱਭਣਾ ਪਹਿਲਾਂ ਮਤਲਬ ਉਹੀ ਤਰੀਕਾ ਹੈ ਜਿਹੜੇ ਸਾਰੇ ਜਣੇ ਦੱਸਦੇ ਆ ਪਰ ਮੈਂ ਥੋੜ੍ਹਾ ਉਹ ਤੋਂ ਬੈਟਰ ਇਹ ਦੱਸ ਸਕਦਾ ਹਾਂ ਕਿ ਜਦੋਂ ਤੁਸੀਂ ਇੱਥੇ ਆਉਂਦੇ ਆ ਸਭ ਤੋਂ ਪਹਿਲਾਂ ਤਾਂ ਕਜੀਜੀ ਜਾਂ ਫੇਸਬੁੱਕ ਮਾਰਕੀਟ ਪਲੇਸ ਹੁੰਦਾ ਹੀ ਆ ਰਾਈਟ ਘਰ ਲੱਭਣ ਦੇ ਲਈ ਪਰ ਉਸ ਤੋਂ ਇਲਾਵਾ ਵੀ ਜੇ ਤੁਸੀਂ ਦੇਖਦੇ ਪਏ ਹੋ
ਤਾਂ ਜਿੱਦਾਂ ਮੈਂ ਪਰਸਨਲੀ ਰਿਕਮੈਂਡ ਕਰਦਾ ਹਾਂ, ਜਿੱਦਾਂ ਮੈਂ ਸਭ ਤੋਂ ਪਹਿਲਾਂ ਆਪਣਾ ਘਰ ਇੱਥੇ ਕੈਨੇਡਾ ਆ ਕੇ ਲੱਭਿਆ ਸੀਗਾ, ਬੇਸਮੈਂਟ ਲੱਭੀ ਸੀ, ਉਹ ਇੱਦਾਂ ਸੀਗਾ ਕਿ ਮੈਂ ਪਹਿਲਾਂ ਸਕਾਰਬਰੋ ਰਹਿੰਦਾ ਹੁੰਦਾ ਸੀਗਾ, ਸਕਾਰਬਰੋ ਤੋਂ ਮੈਂ ਇੱਥੇ ਟੋਰਾਂਟੋ ਟੋਰਾਂਟੋ ਨੌਰਥ ਯਾਰਕ ਵਾਲੀ ਸਾਈਡ ਮੇਰਾ ਕਾਲਜ ਸੀਗਾ, ਐਂਡ ਮੈਂ ਸਕਾਰਬਰੋ ਤੋਂ ਆਪਣੀ ਪਹਿਲਾਂ ਯੂਨੀਵਰਸਿਟੀ ਦਾ ਐਡਰੈਸ ਪਾਇਆ। ਮੈਂ ਯੂਨੀਵਰਸਿਟੀ ਪਹੁੰਚਿਆ, ਤੁਹਾਨੂੰ ਪਤਾ 3 ਸਾਲ ਦੀ ਮੈਂ ਡਿਗਰੀ ਕੀਤੀ ਹੋਈ ਹੈ ਯਾਰਕਵਿਲ ਯੂਨੀਵਰਸਿਟੀ ਦੇ ਵਿੱਚ, ਐਂਡ ਹੁਣ ਮੈਂ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਕੰਮ ਕਰਦਾ। ਜੇ ਕਿਸੇ ਨੂੰ ਇਮੀਗ੍ਰੇਸ਼ਨ ਰਿਲੇਟਡ ਵੀ ਕੋਈ ਵੀ ਕੁਐਸਚਨ ਹੈਗਾ ਆ, ਮੈਨੂੰ ਤੁਸੀਂ ਉਹ ਵੀ ਥੱਲੇ ਕਮੈਂਟ ਬਾਕਸ ਦੇ ਵਿੱਚ ਜਾਂ ਕਰ ਸਕਦੇ ਆ, ਜਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਕਰ ਸਕਦੇ ਵੀ ਭਾਈ ਮੈਂ ਇਮੀਗ੍ਰੇਸ਼ਨ ਦੇ ਲਈ ਇਹ ਕੁਐਸਚਨ ਹੈ ਮੈਨੂੰ, ਰਾਈਟ। ਅਤੇ ਚਲੋ ਉਸ ਤੋਂ ਇਲਾਵਾ ਮੈਂ ਇੱਥੇ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀਗਾ, ਪਹਿਲਾਂ ਮੈਂ ਸਕਾਰਬਰੋ ਤੋਂ 45 ਮਿੰਟ ਲਾ ਕੇ ਘੱਟੋ ਘੱਟ 40-45-50 ਸਟੋਪਾਂ ਤੋਂ ਬਾਅਦ ਦੇ ਵਿੱਚ ਮੈਂ ਨਵਾਂ ਨਵਾਂ ਬੱਸੇ ਇੱਥੇ ਉਤਰਿਆ। ਯੂਨੀਵਰਸਿਟੀ ਘੁੰਮਿਆ ਫਿਰਿਆ, ਦੇਖਿਆ ਨੀਅਰੈਸਟ ਗੁਰਦੁਆਰਾ, ਦੇਖਿਆ ਨੀਅਰੈਸਟ ਗੁਰਦੁਆਰਾ ਮੈਨੂੰ ਕੁਦਰਤੀ ਮਿਲਿਆ, ਗੁਰਦੁਆਰੇ ਦੇ ਵਿੱਚ ਮੱਥਾ ਟੇਕਿਆ, ਪਹਿਲੀ ਵਾਰ ਬੱਸੇ ਚੜ੍ਹਿਆ ਜਾਂ ਮੈਂ ਆਇਆ, ਧੰਨਵਾਦ ਕੀਤਾ ਨਵੀਂ ਲਾਈਫ ਸਟਾਰਟ ਕਰਨ ਦੇ ਲਈ। ਚਲੋ ਉਹ ਸਾਰੀਆਂ ਚੀਜ਼ਾਂ ਹੋਣ ਤੋਂ ਬਾਅਦ ਉੱਥੇ ਗੁਰਦੁਆਰੇ ਦੇ ਐਂਟਰ ਹੋਣ ਤੋਂ ਬਾਅਦ ਦੇ ਵਿੱਚ ਹੀ ਲੱਗੀ ਹੁੰਦੀ ਐਡਵਰਟੀਜ਼ਮੈਂਟ ਘਰਾਂ ਦੀ, ਰੈਂਟਲ ਪਲੇਸਿਸ ਦੀ, ਵੀ ਬੰਦਾ ਕਿੱਥੇ ਕਿੱਥੇ ਘਰ ਲੱਭ ਸਕਦਾ ਹੈ, ਜਾਂ ਓਨਰਸ ਨੇ ਐਡਵਰਟੀਜ਼ਮੈਂਟ ਕੀਤੀ ਹੁੰਦੀ ਆਪਣੀ ਬੇਸਮੈਂਟ ਦੀ, ਅਤੇ ਬੰਦਾ ਉੱਥੇ ਜਾ ਕੇ ਆਪਣੇ ਘਰ ਲੱਭ ਲੈਂਦਾ ਆ। ਮੈਂ ਉੱਥੋਂ ਹੀ ਇੱਕ ਪਾਕਿਸਤਾਨੀ ਐਂਟੀ ਸੀਗੀ, ਉਹਨੇ ਐਡਵਰਟੀਜ਼ਮੈਂਟ ਲਾਈ ਸੀਗੀ, ਮੈਂ ਉਹਦੇ ਘਰੇ ਗਿਆ, ਪਹਿਲੀ ਵਾਰ ਦੇ ਵਿੱਚ ਹੀ ਪਹਿਲਾ ਕੰਮ, ਪਹਿਲਾ ਘਰ ਲੱਭਿਆ ਅਤੇ ਪਹਿਲਾਂ ਹੀ ਡਨ ਕੀਤਾ। ਸੋ ਪਹਿਲਾ ਘਰ ਜਿਹੜਾ ਲੱਭਿਆ ਸੀਗਾ ਉਹ ਮੈਂ 2 ਬੈਡਰੂਮ ਦਾ ਲੱਭਿਆ ਸੀਗਾ, ਜਿੱਥੇ ਮੈਂ ਅਤੇ ਪੰਡਿਤ ਰਹਿੰਦੇ ਸੀਗੇ। ਪੰਡਿਤ ਅਤੇ ਮੈਂ ਕਿੱਦਾਂ ਮਿਲੇ ਉਹ ਬਾਹਰ ਦੀ ਕਹਾਣੀ ਹੈ। ਸੋ ਮੈਂ ਪਹਿਲਾਂ ਉਹ ਬੇਸਮੈਂਟ ਪੂਰੀ ਲਈ 2 ਕਮਰਿਆਂ ਦੀ, ਫਸਟ ਐਂਡ ਲਾਸਟ ਦਿੱਤਾ ਯਾਰਾਂ ਨੇ, ਇੱਕ ਮੈਂ ਆਪਣੇ ਸਕੂਲ ਫਰੈਂਡ ਦੇ ਲਈ ਸੀਗੀ, ਪਰ ਉਹ ਮੈਨੂੰ ਨਹੀਂ ਮਿਲਿਆ। ਕੁਦਰਤੀ ਮੈਂ ਇੰਸਟਾ 'ਤੇ ਐਡਵਰਟੀਜ਼ਮੈਂਟ ਪਾਈ ਅਤੇ ਪੰਡਿਤ ਆਪਾਂ ਨੂੰ ਫਿਰ ਆ ਕੇ ਘਰ ਦੇਖਣ ਗਿਆ ਅਤੇ ਮਿਲਿਆ ਅਤੇ ਆਪਾਂ ਨੂੰ ਫਿਰ ਟੱਕਰਿਆ। ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਦੇ ਬਾਰੇ ਦੇਖਿਆ ਅਤੇ ਯੂਨੀਵਰਸਿਟੀ ਕੁਦਰਤੀ ਸੇਮ ਸੀਗੀ, ਅਤੇ ਯੂਨੀਵਰਸਿਟੀ ਫਿਰ ਅੱਗੇ ਕੰਟੀਨਿਊ ਕੀਤੀ, ਕੁਦਰਤੀ ਪਹਿਲੀ ਕਲਾਸ ਵੀ ਸੇਮ ਰਹੀ। ਚਲੋ ਇਹ ਅੱਗੇ ਡੀਪ ਦੇ ਵਿੱਚ ਨਹੀਂ ਆਉਂਦੇ। ਸੋ ਮੈਂ ਉੱਥੇ ਆਪਣਾ ਘਰ ਲੱਭਿਆ ਆਪਣਾ ਗੁਰਦੁਆਰੇ ਤੋਂ ਪਹਿਲਾਂ, ਅਤੇ ਦੂਜਾ ਤਰੀਕਾ ਆਪਣਾ ਫੇਸਬੁੱਕ ਮਾਰਕੀਟ ਪਲੇਸ ਹੁੰਦਾ, ਇੱਕ ਜੀ ਹੁੰਦਾ ਐਪਲੀਕੇਸ਼ਨਸ, ਕਈ ਵਾਰ ਕਈ ਪਲਾਜ਼ਿਆਂ ਦੇ ਵਿੱਚ ਵੀ ਆਪਾਂ ਨੂੰ ਘਰ ਦੀ ਐਡਵਰਟੀਜ਼ਮੈਂਟ ਲੱਗੀ ਮਿਲ ਜਾਂਦੀ ਹੈ, ਨਹੀਂ ਤਾਂ ਰੈਫਰੈਂਸ ਤਾਂ ਹੈਗੀ ਹੈ, ਨਹੀਂ ਤਾਂ ਆਪਣੇ ਕੋਈ ਵੱਡੇ ਭਰਾ ਦੋਸਤ ਨੂੰ ਭੈਣ ਨੂੰ ਕਹਿ ਦਿਓ ਵੀ ਭਾਈ ਮੈਂ ਘਰ ਲੱਭਦਾ ਪਿਆ ਮੈਨੂੰ ਬੇਸਮੈਂਟ ਤੋਂ ਲਭਾ ਦਿਓ, ਰਾਈਟ। ਉਸ ਤੋਂ ਵੀ ਵਧੀਆ ਤਰੀਕਾ ਇਹ ਹੈ, ਜੇ ਤੁਸੀਂ ਕਿਤੇ ਨਹੀਂ ਕਿਸੇ ਨੂੰ ਵੀ ਜਾਣਦੇ ਹੈਗੇ ਸੋਸ਼ਲੀ ਬਾਹਰ, ਤੁਸੀਂ ਕਿਸੇ ਕਾਲਜ ਕੂਲਜ ਜਾਓ ਜਾਂ ਕੋਈ ਬੰਦਾ ਬੰਦੀ ਟੱਕਰਦੀ ਹੈ ਕਿਤੇ ਵੀ ਬਾਹਰ, ਉਹਨੂੰ ਜਾ ਕੇ ਤੁਸੀਂ ਰਿਕੁਐਸਟ ਕਰ ਸਕਦੇ ਕਿ ਹਾਂਜੀ ਭਾਈ ਜੀ ਘਰ ਵਗੈਰਾ ਕਿੱਦਾਂ, ਹੈ ਨਾ, ਮੈਨੂੰ ਲੱਭਦਾ ਪਿਆ, ਕੋਈ ਨਾ ਕੋਈ ਹੈਲਪ ਜ਼ਰੂਰ ਕਰ ਦਿੰਦਾ। ਇੱਥੇ ਹਰ ਇੱਕ ਦੀ ਸਿਚੁਏਸ਼ਨ ਸੇਮ ਰਹਿੰਦੀ ਹੈ, ਕੋਈ ਵੀ ਬੰਦਾ ਜੇ ਸਾਡੇ ਵਰਗਾ 19-20 ਸਾਲਾਂ ਦਾ 21-22 ਸਾਲਾਂ ਦਾ ਇੱਥੇ ਆਉਂਦਾ ਹੈਗਾ ਜਾਂ ਪਹਿਲਾਂ ਸਟੂਡੈਂਟ ਹੀ ਹੁੰਦਾ ਹੈ, ਸਟੂਡੈਂਟ ਤੋਂ ਪਹਿਲਾਂ ਜੇ ਕੋਈ ਆਉਂਦਾ ਤਾਂ ਵਿਜ਼ਟਰ ਜਾਂ ਕੋਈ ਇੱਥੇ ਪੱਕਾ ਰਹਿੰਦਾ ਹੈ ਉਹਦੇ ਨਿਆਣੇ ਹੁੰਦੇ ਆ, ਪਰ ਆਪਾਂ ਨੂੰ ਮੋਸਟ ਆਫ ਦਾ ਟਾਈਮ ਸਟੂਡੈਂਟ ਹੀ ਮਿਲਦੇ, ਜਿਹੜੇ PR ਵੀ ਹੋਈ ਹੁੰਦੇ ਆ ਜਾਂ ਸਿਟੀਜ਼ਨ ਵੀ ਹੁੰਦੇ ਆ ਜਾਂ ਕੰਮ ਵੀ ਕੋਈ ਕਰਦੇ ਹੁੰਦੇ ਵਰਕ ਪਰਮਿਟ, ਤਾਂ ਉਹ ਸਟੂਡੈਂਟ ਤੋਂ ਹੀ ਅੱਗੇ ਗਏ ਹੁੰਦੇ ਆ। ਸੋ ਕੋਈ ਵੀ ਇੱਥੇ ਹੈਲਪ ਕਰਨ ਦੇ ਵਿੱਚ ਪਿੱਛੇ ਨਹੀਂ ਹਟਦਾ ਹੈਗਾ, ਪਹਿਲੀ ਗੱਲ। ਸੋ ਦੂਜੀ ਗੱਲ ਇਹ ਹੈ ਕਿ ਘਰ ਆਪਾਂ ਨੂੰ ਲੱਭਣ ਤੋਂ ਬਾਅਦ ਦੇ ਵਿੱਚ ਰਾਈਟ ਵੇ, ਆਪਾਂ ਜੇ ਹੁਣ ਫੋਰ ਐਗਜ਼ਾਮਪਲ ਫੇਸਬੁੱਕ 'ਤੇ ਆਪਾਂ ਨੂੰ ਘਰ ਮਿਲਦਾ ਹੈ, ਅੱਜ ਕੱਲ੍ਹ ਜਿਹੜਾ ਫਰੋਡ ਚੱਲਦਾ ਪਿਆ ਤੁਹਾਨੂੰ ਉਹ ਦੱਸਦਾ ਥੋੜ੍ਹਾ ਜਿਹਾ, ਫੇਸਬੁੱਕ 'ਤੇ ਆਪਾਂ ਨੂੰ ਕੋਈ ਵੀ ਬੰਦਾ ਘਰ ਦੇਖਣ ਨੂੰ ਬੁਲਾਉਂਦਾ ਹੈ ਜੀ ਹਾਂਜੀ ਭਾਅ ਜੀ ਮੈਂ ਫੇਸਬੁੱਕ 'ਤੇ ਤੁਹਾਡੀ ਐਡ ਦੇਖੀ ਸੀਗੀ ਐਂਡ ਮੈਨੂੰ ਇਹ ਘਰ ਪਸੰਦ ਆਇਆ, ਮੈਂ ਇੱਥੇ ਰਹਿਣਾ ਚਾਹੁੰਦਾ ਹਾਂ ਅਤੇ ਦੱਸੋ ਮੈਂ ਕਦੋਂ ਦੇਖਣਾ ਵਾ। ਅਗਲਾ ਬੰਦਾ ਕਹਿੰਦਾ ਯਾਰ ਮੇਰੇ ਕੋਲ 10-15 ਕਾਲਾਂ ਆਉਂਦੀਆਂ ਪਈਆਂ ਨੇ ਘਰਾਂ ਦੀਆਂ, ਅਤੇ ਜਿਹੜਾ ਵੀ ਬੰਦਾ ਮੈਨੂੰ ਪਹਿਲਾਂ ਈ ਟ੍ਰਾਂਸਫਰ ਕਰ ਦੂੰਗਾ ਮੈਂ ਘਰ ਉਹਨੂੰ ਉਹਦੇ ਨਾਮ ਕਰ ਦੂੰਗਾ ਜਾਂ ਮੈਂ ਉਹਦੇ ਲਈ ਹੋਲਡ ਕਰ ਲੂੰਗਾ ਘਰ। ਸੋ ਆਪਾਂ ਫਟਾਫਟ ਕੀ ਕਰਦੇ ਹਾਂ, ਨਵੇਂ ਬੱਚੇ ਉਤਰੇ ਕਿ ਹਾਂ ਈ ਟ੍ਰਾਂਸਫਰ ਕਰ ਦਿੰਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਬੰਦਾ ਐਡਵਰਟੀਜ਼ਮੈਂਟ ਚੱਕ ਦਿੰਦਾ ਆ, ਆਪਣਾ ਪੈਸੇ ਲੈਂਦਾ, ਨਜ਼ਾਰੇ ਕਰਦਾ, ਰਾਈਟ। ਹਰਾਮ ਦੀ ਕੋਈ ਆ ਆਈ ਨੋ, ਬਟ ਕੀ ਕਹਿੰਦੇ ਆ ਇੱਥੇ ਕੈਨੇਡਾ ਦੇ ਵਿੱਚ ਇੱਦਾਂ ਹੀ ਕਰਦੇ ਆ, ਈਵਨ ਜੋ ਆਪਣੇ ਜੇ ਦੇਸੀ ਨਾ ਵੀ ਕਹੀਏ ਤਾਂ ਬਾਕੀ ਗੋਰੇ ਵਗੈਰਾ ਮਾੜੇ ਮੋਟੇ ਹਾਂ ਕਰਦੇ ਹੀ ਆ, ਪੈਸੇ ਹਰ ਇੱਕ ਨੂੰ ਕਿਸੇ ਨੂੰ ਚਾਹੀਦੇ ਹੁੰਦੇ, ਆਪਣੇ ਦੇਸੀ ਵੀ ਮੋਸਟ ਆਫ ਦਾ ਟਾਈਮ ਇੱਦਾਂ ਹੀ ਕਰਦੇ ਆ। ਪਰ ਤੁਸੀਂ ਇੱਦਾਂ ਪੈਸੇ ਕਿਸੇ ਨੂੰ ਵੀ ਨਹੀਂ ਭੇਜਣੇ ਹੈਗੇ ਐਂਟੀ ਲੋਰ, ਅਨਲੈਸ ਤੁਸੀਂ ਕਿਸੇ ਦੇ ਕੋਲ ਜਾ ਕੇ ਨਹੀਂ ਬੈਠੇ, ਨਹੀਂ ਮਿਲੇ, ਘਰ ਨਹੀਂ ਦੇਖਿਆ ਹੈਗਾ, ਐਂਡ ਘਰ ਦਾ ਪਤਾ ਹੋਣਾ ਜ਼ਰੂਰੀ ਹੈਗਾ, ਘਰ ਦਾ ਓਨਰ ਕੌਣ ਹੈਗਾ ਆ, ਘਰ ਦੇ ਵਿੱਚ ਮੇਨ ਰਹਿੰਦਾ ਕੌਣ ਹੈ, ਲੀਜ਼ ਪੇਪਰ ਦੇ ਉੱਤੇ ਸਾਈਨ ਕਰਨ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿੰਨੇ ਸਾਲ ਦੀ ਲੀਜ਼ ਹੈਗੀ ਹੈ, ਅਤੇ ਲੀਜ਼ ਪੇਪਰ ਦੇ ਵਿੱਚ ਕਿੰਨੇ ਬੰਦਿਆਂ ਦਾ ਨਾਮ ਲਿਖਿਆ ਹੋਇਆ ਘਰ ਦੇ ਵਿੱਚ। ਅਤੇ ਪਹਿਲਾਂ ਤਾਂ ਲੀਜ਼ ਨਾ ਹੀ ਤੁਸੀਂ ਸਾਈਨ ਕਰੋ ਜਦੋਂ ਤੱਕ ਤੁਹਾਨੂੰ ਨਹੀਂ ਪਤਾ ਹੈਗਾ ਇੱਥੇ ਦਾ ਮਾਹੌਲ ਕੀ ਹੈ। ਅਤੇ ਜੇ ਹੁਣ ਤੁਸੀਂ 3-4 ਬੰਦੇ ਗਰੁੱਪ ਆਫ ਪੀਪਲ ਹੈਗੇ ਆ, 3-4-5 ਬੰਦੇ ਹੈਗੇ ਆ, ਐਂਡ ਤੁਸੀਂ ਫਿਰ ਘਰ ਲੱਭਣਾ ਆ, ਉਹਦੇ ਲਈ ਸੌਖਾ ਹੋ ਜਾਂਦਾ। ਜੇ ਕੋਈ ਇੱਕ ਬੰਦਾ ਹੈਗਾ ਆ ਉਹਦੇ ਲਈ ਔਖਾ ਆ, ਕਿਉਂਕਿ ਸ਼ੇਅਰਿੰਗ ਬੇਸਮੈਂਟ ਕੋਈ ਵੀ ਐਡਵਰਟੀਜ਼ਮੈਂਟ ਇੰਨੀ ਜਲਦੀ ਨਹੀਂ ਕਰਦਾ। ਜੇ ਕੋਈ ਪੂਰੀ ਬੇਸਮੈਂਟ ਖਾਲੀ ਹੋਵੇ ਤਾਂ ਹੀ ਲੋਕ ਐਡਵਰਟੀਜ਼ਮੈਂਟ ਕਰਦੇ ਵੀ ਹਾਂਜੀ ਖਾਲੀ ਬੇਸਮੈਂਟ ਹੈਗੀ ਆ, 2 ਬੈਡਰੂਮ ਜਾਂ 3 ਬੈਡਰੂਮ
1500 या $2000 की देनी है। जब कोई एक बंदा होंगे वो देखता है भी यार मैं एडवरटीजमेंट के उत्ते आह वाली बेसमेंट मिली कि मैं जावा या ना जावा, वो एडवरटीजमेंट होंगी है ग्रुप ऑफ पीपल ही भी दो या तीन या चार बंदे आके डिवाइड करके घर ले लैन कल कल में $3,000-$6,000 इंडिविजुअली आ जाता है। 300 तो नहीं आता है पर हाँ $450-$500 तो शुरुआत के शेयरिंग आप मिल जाता। तो परसनल जो घर है या परसनल रूम जो है वह आपको $500-$600 मिल जाता है। जो बहुत वधिया लेना है $650-$700 भी मिल जाता है पर इस तो बाद खर्चन की कोई फायदा नहीं है। टू बी वेरी फ्रेंक जो स्टूडेंट आने हैं 450-400 या इस तो घट के जो कितने मिलता पाया आ गो हैड एंड जो 500 भी दे रहे हैं कि वधिया जगह रहन का वधिया शेयरिंग हैगी है वड्डा कमरा आ गद्दा लग्या होया आ ता देने का फायदा नहीं तो मैं तो यह है भी हाँ $500 भी नहीं देने का वर्थ इट। पर हाँ जिस हिसाब से महंगाई जा रही है ऑनर ने अपना रेंट तेज किया होया आ सो ध्यान ना इधर उधर लभ लुभ के फिर जाओ। यह वाली वीडियो के जिहड़ी गल हुई सी थानू मैं वो बारे दस दिना। सो एक बाई सी जिहड़ा वीडियो के बोलता पिया है जी सब तो पहला वीडियो पड़ी हुई है घर की ओदे विच यह है कि वह बई मैनू इंस्टाग्राम के उत्तों टकरिया मेरा नंबर उन्हें पता नहीं कितों लिया हाँ ग्रुप्स के लिया होना आ कि तो भी है ना एंड मैंने मैसेज फोन किया 3-4 बार भी भाजी मैंने बहुत जरूरी अर्जेंट हैगा या तुसी मैंने आके प्लीज़ मिलो भी मेरे ऑनर ने पैसे भी ले ले ते घर भी बेकार हैगा या ते मेरी प्लीज़ हेल्प की जाए असी होर भी 2-4 मुंडे हैगे हैं। मैं कुदरती उदो स्कारबरो ही सीगा अपने भरा दे कोल सीगा किसी दा घर लभण लई गया होया सीगा मैं उदो अपना रिश्तेदारी सीगा खास ते उहदे लई घर लभिया मैं उहनूं मूव करन गया होया सीगा ते कुदरती है बाई का फोन आया स्कारबरो सीगा मैं उहदे अपार्टमेंट दे विच गया जिहड़ी तुसी वीडियो देखी इन्नी वर्स्ट कंडीशन सीगी इहदे विच हुण मैं दसदा की गलत सीगा पहलां तां कैमरे नहीं लगे होने चाहिए। दूजी गल जे तुसी किसे नूं रेंट आउट करदे आ अपनी प्लेस उह साफ होनी चाहीदी है एंड जे तुसी साफ कराउण दे पैसे लै रहे आ तां ओबवियसली साफे तां होणी ही चाहीदी आ पर साफ कराउण दे पैसे इत्थे कोई नहीं लैंदा हैगा ना ही तुसी देणे हैगे किसे नूं। उस तों इलावा जे कोई भी बंदा ਘਰ ਦਿੰਦਾ ਆ ਓਬਵੀਅਸਲੀ ਫਰਿੱਜ ਫਰੁੱਜੀ ਇਹੋ ਚੀਜ਼ਾਂ ਸਾਫ਼ ਤਾਂ ਹੋਣੀਆਂ ਚਾਹੀਦੀਆਂ ਨੇ ਐਂਡ ਲੀਗਲੀ ਤੌਰ ਦੇ ਉੱਤੇ ਕਿਚਨ ਵਗੈਰਾ ਸੈਪਰੇਟ ਬਣੀ ਹੋਣੀ ਚਾਹੀਦੀ ਇੱਦਾਂ ਨਹੀਂ ਹੈਗਾ ਵੀ ਕਿਚਨ ਵੀ ਤੁਸੀਂ ਟੇਪਾਂ ਦੇ ਨਾਲ ਜੋੜੀਆਂ ਹੋਵੇ ਹੈ ਨਾ ਜਿੱਦਾਂ ਕਿ ਇਹ ਵਾਲੀ ਵੀਡੀਓ ਦੇ ਵਿੱਚ ਸੀਗਾ ਤਾਂ ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਉਸ ਤੋਂ ਇਲਾਵਾ ਵੀ ਕੀ ਕਹਿੰਦੇ ਨੇ ਬੱਲਬ ਬੁੱਲਬ ਸਾਰੇ ਲਾਈਟਾਂ ਵਗੈਰਾ ਪ੍ਰੋਪਰ ਹੋਣ ਬਾਲਕਨੀ ਵਗੈਰਾ ਸਾਫ਼ ਹੋਵੇ ਇਹਦੇ ਵਿੱਚ ਤਾਂ ਬਾਹਲੀ ਬੁਰਾ ਹਾਲ ਸੀਗਾ। ਹੁਣ ਕੀ ਦੱਸਦਾ ਹਾਂ ਆਪਣੇ ਰਾਈਟਸ ਕੀ ਹੈ ਓਨਰ ਜਿਹੜਾ ਹੈਗਾ ਆ ਕੋਈ ਵੀ ਬੇਸਮੈਂਟ ਦੇ ਵਿੱਚ ਆ ਨਹੀਂ ਸਕਦਾ ਹੈਗਾ ਬਿਨਾਂ ਤੁਹਾਡੀ ਪਰਮਿਸ਼ਨ ਤੋਂ ਬਗੈਰ ਬਿਨਾਂ ਨੋਟਿਸ ਦੇ ਪਰ ਆਪਣੇ ਮੋਸਟ ਆਫ ਦਾ ਓਨਰ ਇੱਦਾਂ ਹੀ ਕਰਦੇ ਨੇ। ਪਰ ਜੇ ਤੁਸੀਂ ਗੋਰੇ ਕਿਸੇ ਬੰਦੇ ਕੋਲ ਰਹਿੰਦੇ ਹੈਗੇ ਆ ਉਹ ਨਹੀਂ ਇੱਦਾਂ ਕਰਦਾ ਹੈਗਾ। ਜਿਵੇਂ ਮੇਰੇ ਕੋਲ ਇੱਕ ਘਰ ਹੈਗਾ ਆ ਗੋਰਿਆਂ ਦਾ ਅਤੇ ਉਹਦੇ ਵਿੱਚ ਮੈਂ ਕੁੜੀਆਂ ਸਟੇਅ ਕਰਦੀਆਂ ਹੈਗੀਆਂ ਨੇ ਘਰ ਮੇਰੇ ਅੰਡਰ ਹੀ ਹੈ ਮੇਰੇ ਨਾਮ ਦੇ ਅੰਦਰ ਹੀ ਆ ਅਤੇ ਉਹਦੇ ਵਿੱਚ ਵੀ ਜਿਹੜਾ ਗੋਰਾ ਓਨਰ ਹੈਗਾ ਆ ਉਹਨੇ ਘਰ ਦੀ ਜ਼ਿੰਮੇਵਾਰੀ ਸਾਰੀ ਮੈਨੂੰ ਦਿੱਤੀ ਹੋਈ ਭਾਈ ਆਹ ਵਿਰਦੀ ਤੇਰਾ ਘਰ ਹੈ ਤੂੰ ਆਪਣੇ ਹਿਸਾਬ ਨਾਲ ਦੇਖ ਮੈਨੂੰ ਰੈਂਟ ਇਸ ਤਰੀਕ ਨੂੰ ਇਸ ਇੰਨੇ ਵਜੇ ਪਹੁੰਚਣਾ ਚਾਹੀਦਾ ਪਹੁੰਚ ਜਾਵੇ ਆਪਾਂ ਉਸ ਬੰਦੇ ਦੇ ਹਿਸਾਬ ਨਾਲ ਚੱਲਦੇ ਹਾਂ ਵਧੀਆ। ਕੀ ਕਰਦੇ ਹੈਗੇ ਨੇ ਵੀ ਜਦੋਂ ਘਰ ਦੇ ਵਿੱਚ ਆਉਣਾ ਹੁੰਦਾ ਉਦੋਂ ਇੰਸ਼ੋਰੈਂਸ ਦਾ ਨਾਮ ਬਹਾਨਾ ਜਾਂ ਲਾ ਕੇ ਆਉਂਦੇ ਹੁੰਦੇ ਨੇ ਅਤੇ ਜਿਹੜੀ ਕਿ ਇਹ ਬਹੁਤ ਗਲਤ ਗੱਲ ਆ ਪਿਛਲੀ ਇਹ ਜਿਹੜੀ ਮੇਰੀ ਵੀਡੀਓ ਇੱਕ ਹੈਗੀ ਹੈ ਮੈਂ ਆਪ ਓਨਰ ਦੇ ਨਾਲ ਲੜਦਾ ਪਿਆ ਉਹ ਇਸ ਕਰਕੇ ਹੀ। ਉਸ ਤੋਂ ਇਲਾਵਾ ਵੀ ਇੱਕ ਦੋ ਬਹਿਸ ਜਿਵੇਂ ਹੁਣ ਚੱਲਦਾ ਪਿਆ ਇੱਕ ਕੇਸ ਉਹਦੇ ਵਿੱਚ ਇਹ ਆ ਵੀ ਓਨਰ ਨੇ ਕੇਸ ਕੀਤਾ ਹੋਇਆ ਸੀਗਾ ਫਿਰ ਅਸੀਂ ਗਾਹਾਂ ਫਾਈਟ ਕਰਦੇ ਪਏ ਸੀ ਉਹ ਕੇਸ ਅਤੇ ਓਬਵੀਅਸਲੀ ਅੱਜ ਦੀ ਡੇਟ ਦੇ ਵਿੱਚ ਮੈਨੂੰ ਅੱਧੇ ਘੰਟੇ ਪਹਿਲਾਂ ਹੀ ਪਤਾ ਲੱਗਿਆ ਵੀ ਜਿਹੜਾ ਉੱਧਰਲਾ ਲੈਂਡਲੋਰਡ ਸੀਗਾ ਉਹਨੇ ਆਪਣਾ ਕੇਸ ਵਾਪਸ ਲੈ ਲਿਆ। ਉਹ ਬੇਸਿਕਲੀ ਮੇਰੇ ਯਾਰ ਦੋਸਤ ਦਾ ਭਰਾ ਦਾ ਹੀ ਕੇਸ ਸੀਗਾ ਅਤੇ ਉਹ ਫਾਈਟ ਕਰਦਾ ਪਿਆ ਸੀਗਾ ਅਤੇ ਮੈਂ ਗਵਾਹੀ ਦਿੰਦਾ ਪਿਆ ਸੀਗਾ ਬਿਕੋਜ਼ ਮੈਂ ਉਦੋਂ ਉਹਦਾ ਸਮਾਨ ਮੂਵ ਕਰਨ ਗਿਆ ਸੀਗਾ ਅਤੇ ਓਨਰ ਨਾਲ ਮੇਰੀ ਮਤਲਬ ਹੈਲੋ ਹਾਏ ਮਾੜੀ ਮੋਟੀ ਹੋਈ ਸੀਗੀ ਤਾਂ ਉਸ ਤੋਂ ਬਾਅਦ ਉਹਨੇ ਕੇਸ ਵਗੈਰਾ ਕਰ ਦਿੱਤਾ ਸੀਗਾ ਵੀ ਸਾਫ਼ ਨਹੀਂ ਸੀਗਾ ਜੇ ਉਹ ਫਾਰਨ ਧਮਕਣਾ ਹੋਰ ਵੀ ਬਹੁਤ ਕੁਛ। ਪਰ ਜੇ ਤੁਸੀਂ ਇੱਥੇ ਆਉਂਗੇ ਤੁਹਾਨੂੰ ਇੱਦਾਂ ਦੇ ਬਥੇਰੇ ਬੰਦੇ ਦੇਖਣ ਨੂੰ ਮਿਲਣੇ ਆ। ਸੋ ਕੋਈ ਵੀ ਚੀਜ਼ ਤੁਸੀਂ ਕਰਨੀ ਹੈਗੀ ਆ ਦੇਖ ਪਰਖ ਕੇ ਸਲਾਹ ਸਲੂਹ ਕਰਨ ਤੋਂ ਬਾਅਦ ਦੇ ਵਿੱਚ ਅੱਗੇ ਫਿਰ ਐਕਸ਼ਨ ਲਿਆ ਜਾਵੇ ਉੱਦਾਂ ਬਿਨਾਂ ਸੋਚੇ ਸਮਝੇ ਬਿਨਾਂ ਪੜ੍ਹੇ ਲਿਖੇ ਨਾ ਕੋਈ ਵੀ ਐਕਸ਼ਨ ਲਿਆ ਜਾਵੇ। ਹੋਰ ਰਾਈਟਸ ਇਹੀ ਨੇ ਅਤੇ ਉਹ ਘਰ ਦੇ ਵਿੱਚ ਹੋਰ ਕੀ ਪ੍ਰੋਬਲਮ ਸੀਗੀ ਜਦੋਂ ਕੋਈ ਬੰਦਾ ਫੋਰ ਐਗਜ਼ਾਮਪਲ ਬਿਨਾਂ ਨੋਟਿਸ ਦਿੱਤੇ ਅੰਦਰ ਨਹੀਂ ਆਉਂਦਾ ਸੀ ਆਉਂਦਾ ਸੀਗਾ ਕੋਈ ਵੀ ਪਰ ਉਹ ਇੰਸ਼ੋਰੈਂਸ ਦਾ ਬਹਾਨਾ ਲਾ ਕੇ ਆ ਜਾਂਦਾ ਸੀਗਾ ਕਿ ਹਾਂਜੀ ਸਾਨੂੰ ਇੰਸ਼ੋਰੈਂਸ ਪਰਪਸਿਸ ਦੇ ਥਰੂ ਦੇਖਣਾ ਪੈਂਦਾ ਆ ਅਤੇ ਜਦ ਤੁਸੀਂ ਕੋਈ ਵੀ ਬੰਦਾ ਲੀਜ਼ ਪੇਪਰ ਸਾਈਨ ਕਰਦਾ ਉਹਦੇ ਓਨਰ ਦੇ ਸਾਈਨ ਕਰਾਉਣ ਤੋਂ ਬਾਅਦ ਉਹ ਫੋਟੋ ਕਾਪੀ ਆਪਣੇ ਕੋਲ ਵੀ ਰੱਖੋ ਜਿਹੜੀ ਕਿ ਸਭ ਤੋਂ ਵੱਡੀ ਗਲਤੀ ਮੈਂ ਕਰ ਲਈ ਸੀਗੀ ਕਿ ਹਾਂ ਮੈਂ ਸਾਈਨ ਪੇਪਰ ਆਪਣੇ ਕੋਲ ਨਹੀਂ ਰੱਖਿਆ ਉਹਨੇ ਸਾਨੂੰ ਲੀਜ਼ ਬਣਾ ਕੇ ਦਿੱਤੀ ਬਾਅਦ 'ਚ ਉਹ ਆਪਣਾ ਉਹਨੇ ਲੀਜ਼ ਨਾ ਹੀ ਬਣਾਈ ਨਾ ਹੀ ਸਾਈਨ ਬਿਨਾਂ ਕੀਤੇ ਸਾਨੂੰ ਦਿੱਤੀ ਅਤੇ ਨਾ ਹੀ ਉਹਨੇ ਪੁਲਿਸ ਨੂੰ ਦਿਖਾਈ ਜਦੋਂ ਪੁਲਿਸ ਮੇਰੇ ਕੋਲ ਆਈ ਸੀਗੀ ਅਤੇ ਲੀਜ਼ ਪੇਪਰ ਆਏ ਨਹੀਂ ਸੀ। ਅਗਲਾ ਕਹਿੰਦਾ ਵੀ ਇਹਨੇ ਜਾਲੀ ਬਣਾਈ ਹੋਈ ਆ ਅਤੇ ਸਾਈਨ ਮੇਰੇ ਹੈ ਹੀ ਹਾਲਾਂਕਿ ਉਹ ਲੀਜ਼ ਓਰੀਜਨਲ ਸੀਗੀ। ਸੋ ਉਸ ਤੋਂ ਇਲਾਵਾ ਹੋਰ ਮੈਂ ਤੁਹਾਨੂੰ ਦੱਸਾਂ ਤਾਂ ਕੋਈ ਵੀ ਚੀਜ਼ ਖਰਾਬ ਹੋ ਜਾਂਦੀ ਹੈਗੀ ਆ ਤੁਸੀਂ ਰਿਟਰਨ ਦੇ ਵਿੱਚ ਪਰੂਫ ਰੱਖ ਕੇ ਓਨਰ ਨੂੰ ਮੈਸੇਜ ਕਰਿਆ ਕਰੋ ਨਹੀਂ ਤਾਂ
ਤੁਹਾਨੂੰ ਪਤਾ ਆ ਬਿਨਾਂ ਉਹਨਾਂ ਨੂੰ ਮੈਸੇਜ ਕਰੇ ਤਾਂ ਅਗਲਾ ਕੁਛ ਵੀ ਗਲਤ ਬਲੇਮ ਕਰ ਸਕਦਾ ਹੈ। ਪਰ ਹਰੇਕ ਬੰਦੇ ਜਿਹੜੇ ਹੈਗੇ ਮਾੜੇ ਨਹੀਂ ਹੁੰਦੇ, ਕੁਛ ਕੁ ਚੰਗੇ ਵੀ ਹੈਗੇ ਆ। ਉਹ ਵੀ ਇੱਦਾਂ ਨਹੀਂ ਸੀ ਕਿ ਮਾੜਾ ਹੀ ਮਾੜਾ ਸੀਗਾ ਸਾਡੇ ਨਾਲ, ਪਰ ਹਾਂ ਇਹਦੇ ਵਿੱਚ ਹੁਣ ਮੈਨੂੰ ਜਲੀਲ ਕੀਤਾ ਉਹਨੇ ਉੱਦਣ ਬਥੇਰਾ, ਮੇਰੇ ਘਰ ਦੇ ਵੀ ਉਦੋਂ ਆਏ ਹੋਏ ਸੀਗੇ ਅਤੇ ਪਰੇਸ਼ਾਨੀ ਦੇ ਵਿੱਚ ਮੈਂ ਵੀ ਸੀਗਾ। ਪਰ ਹਾਂ ਤਾਂ ਮੈਂ ਕਰਕੇ ਉਹਦੀ ਵੀਡੀਓ ਇਹ ਪਾਈ ਆ। ਸੋ ਹਾਂ ਨੋ ਪ੍ਰੋਬਲਮ ਚੱਲਦਾ ਆ। ਸੋ ਮੈਂ ਸਿਰਫ ਇਹ ਵਾਲੀ ਵੀਡੀਓ ਦੇ ਵਿੱਚ ਇਹੀ ਦੱਸਣਾ ਚਾਹੁੰਦਾ ਹਾਂ ਵੀ ਹਾਂ ਕੋਈ ਵੀ ਬੰਦਾ ਜੇ ਕੈਨੇਡਾ ਤੋਂ ਇੱਥੇ ਆਉਂਦਾ ਆ, ਕੁਛ ਵੀ ਮੁਸ਼ਕਿਲ ਨਹੀਂ ਹੈਗਾ। ਜੇ ਤੁਸੀਂ ਇੱਥੇ ਰਹਿੰਦੇ ਹੈਗੇ ਆ ਅਤੇ ਤੁਹਾਨੂੰ ਆਪਣੇ ਰਾਈਟਸ ਪਤਾ ਹੋਣੇ ਚਾਹੀਦੇ ਆ, ਤੁਸੀਂ ਟੈਨਨ ਬੋਰਡ ਦੇ ਰਾਈਟਸ ਵਗੈਰਾ ਚੈੱਕ ਕਰ ਸਕਦੇ ਆ ਗੂਗਲ ਦੇ ਉੱਤੇ, ਇੱਥੇ ਅੰਟਾਰੀਓ ਦੇ ਕੀ ਹੈਗੇ ਆ। ਜੇ ਸਰਕਾਰ ਦੂਜੇ ਬੰਦੇ ਨੂੰ ਕੁਛ ਨਹੀਂ ਕਹਿ ਸਕਦੀ ਹੈਗੀ ਜਾਂ ਡਿਪੋਰਟ ਵਗੈਰਾ ਨਹੀਂ ਕਰ ਸਕਦੀ ਤਾਂ ਤੁਹਾਨੂੰ ਵੀ ਨਹੀਂ ਕਰ ਸਕਦੀ, ਕਿਉਂਕਿ ਮੋਸਟ ਆਫ ਦਾ ਓਨਰ ਜਿਹੜੇ ਹੈਗੇ ਇਹੀ ਕਹਿੰਦੇ ਵੀ ਭਾਈ ਤੈਨੂੰ ਮੈਂ ਡਿਪੋਰਟ ਕਰਾ ਦੇਣਾ, ਤੂੰ ਹੁਣੀ ਆਇਆ ਆ ਅਤੇ ਬੰਦਾ ਬਣ ਕੇ ਰਹਿ। ਸੋ ਚਿੰਤਾ ਕਰਨ ਵਾਲੀ ਗੱਲ ਨਹੀਂ, ਅੰਟਿਲ ਅਨਲੈਸ ਤੁਸੀਂ ਨਹੀਂ ਖਰਾਬ ਹੈਗੇ, ਤੁਸੀਂ ਨਹੀਂ ਗਲਤ ਹੈਗੇ ਅਤੇ ਤੁਸੀਂ ਕੁਛ ਵੀ ਐਕਸ਼ਨ ਲੈ ਸਕਦੇ ਆ, ਅਤੇ ਪੁਲਿਸ ਇੱਥੇ ਜਿੰਨੀ ਕੁ ਸਾਥ ਉਹਦਾ ਦਿੰਦੀ ਉਨਾ ਕੁ ਤੁਹਾਡਾ ਦਿੰਦੀ ਆ। ਸੋ ਜੋ ਸਹੀ ਹੈਗਾ ਉਹਦੀ ਗੱਲ ਮੰਨੀ ਜਾਊਗੀ, ਸੋ ਵਾਰੀ ਕਰਨ ਵਾਲੀ ਕੋਈ ਗੱਲ ਨਹੀਂ। ਇਸ ਤੋਂ ਇਲਾਵਾ ਜੇ ਵੀ ਕਿਸੇ ਨੇ ਕੋਈ ਵੀ ਗੱਲ ਪੁੱਛਣੀ ਹੈ, ਦੱਸਣੀ ਹੈ, ਤੁਸੀਂ ਮੈਨੂੰ ਕਦੀ ਵੀ ਮੈਸੇਜ ਫੋਨ ਕਰ ਸਕਦੇ ਹਾਂ, ਕਮੈਂਟ ਬਾਕਸ ਤੁਸੀਂ ਇਹ ਵੀਡੀਓ ਦੇ ਥੱਲੇ ਹੁਣ ਭਰ ਦਿਓ। ਹੋਪ ਕਰੂੰਗਾ ਕਿ ਹਾਂ ਇਹਦੇ ਵਿੱਚੋਂ ਤੁਹਾਨੂੰ ਕੁਛ ਕੁ ਸਿੱਖਣ ਨੂੰ ਮਿਲੂਗਾ ਅਤੇ ਹੋਰ ਅਗਲੀਆਂ ਵੀਡੀਓ ਜਿਹੜੀਆਂ ਹੈਗੀਆਂ ਲਗਾਤਾਰ ਆ ਜਾਂਦੀਆਂ ਰਹੂਗੀਆਂ। ਚਿੰਤਾ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਇਹ ਚੈਨਲ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਜੋ ਵੀ ਹੈ ਸਾਰਾ ਕੁਛ ਕਰ ਦਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।